जिन्नी दुनिया गरीब की मोकली है उन्ना मोकला कुल संसार भी नहीं, जिन्नी दुनिया गरीब की मोकली है उन्ना मोकला कुल संसार भी नहीं, जिन्ना इस निथावे को थां खुला इन्नी खुली तां जंगल की बार भी नहीं, जिन्ना इस अणतारू का दिल डूंगा इन्नी डूंगी दरिया की धार भी नहीं, जिन्ना कलस मन मंदिर का लिशकदा है इन्नी सूरज की तेज लिशकार भी नहीं, इन्नी सूरज की तेज लिशकार भी नहीं। गरीब बारे बहुत ही खूबसूरत लाइना नाल मैं हाजिर हाँ जी जगतार सिंह जग्गी। सब तो पहले जस पंजाबी देखने वाले ते पंजाबी माँ बोली प्यार करने वाले प्यारे प्यारे पंजाबियों नूं मेरे वालों हमेशा इस तरह प्यार भरी सत श्री अकाल नमस्कार आदाब सलाम हैलो है ते नाल नाल बहुत बहुत निघा स्वागत जी अज्ज दे इस लाइव शो दे विच। अज्ज दे लाइव शो की गल करिए तां लाइव शो दे विच उही गल्लां बातां हुंदियां जी। वैसे कोशिश अज्ज ये करी दी है कोई ना कोई अवेयर करन दी कोशिश करी दी है, कोई ना कोई गल्लबात जिहड़ी हुंदी इस तरह की करी दी है, मतलब चुगलियां कह लो या फिर लीडरां दे तवा कह लो इहो जी गल बाबियां दी गल तकरीबन करी दी अजकल, पर ज़्यादातर गल जिहड़ी हैगी आ पंजाबी दी हुंदी है ते पंजाबियां दी हुंदी है ते पंजाबियां दे नाल हुंदी है। बाकी कल मैं विशायक लिआंदा सीगा उहदे लई कालां दा समां तां बहुत थोड़ा सी, पर सानूं उत्ते बहुत कालां काफ़ी आईआं कि इस तरह के विषय लियाने चाहिए। विषय सीगा जी जिहड़ा आह 16 17 साल का मुंडा मारिया करंट ला के कुड़ी वाले ने, तो वह काफ़ी कुछ अगे दी अगे केस उधर दा आउंदा जिवें बेअंत कौर वाला सी, गां दीआं कुछ दी कुछ निकली आउंदा सीगा। पर मैं अज उस विषय ते गल नहीं करूँगा, उस विषय ते किसी होर तरीके नाल फिर किसी दिन आपां गल करांगे। अज आपां पहलां गल कर लईए तो एक सरकार की फितरत है, सरकार की सेंटर सरकार की कहिंदे वी जिहड़ी CBI आ जां जिहड़ी हैगी आ दूसरी आ इनकम टैक्स का महकमा, वह सारा सरकार के हाथ च हुंदा है। वैसे क्या यह जाता कि CBI एक आज़ाद है, जिहड़े ये है इनकम टैक्स वाले वो आज़ाद है, पर अक्सर शुरू तो देखने दे विच आया वी जिहड़ी वी सेंटर सरकार आ ये उन्होंने तोते का पिंजरा हुंदे आ, पिंजरे का तोता होंगे ने तो इन दे मुताबिक ये चलते हैं। अजकल तो एक होर नवा रुझान जिहड़ा चलिया बड़ा दुखदाई है और बड़ा दुख महसूस हुंदा, शर्म महसूस हुंदी है भारत दे विच। एक दो जिहड़े अदारे ने वो मन्ने जांदे सीगे बिल्कुल साफ सुथरे ते ईमानदार, एक जज जिहड़े हैगे ने साडे भारत दे माणयोग जज ते एक डॉक्टरी महकमा ते एक आर्मी, तीन ला लो। पर हुण इहो लगदा वी तिन्हां दे विच ही खास तौर ते असीं न्याय की गल करिए कानून की गल करिए तो उहदे विच तां बहुत सारा प्रभाव जिहड़ा वो सानूं सरकार दा देखण नूं मिल सकदा, मिल जांदा है, मिलदा रहिंदा है। कारण उहदा फिर उही आ गया लालच। लालच इह है वी जिहड़े जज ने रिटायर होण वाला हुंदा है उन्होंने कह दें भाई तैनू हुण रिटायर हो जाना, तू बाद की करना करवाना, तू ऐ कर, तू साडे आ फैसले जिहड़े हैगे ने वह तू इदां सुना दे ते तैनू फिर राज्यसभा का मैंबर बना देंगे। तो लो जी लालच करके फिर जज जिहड़े हैगे ने कई वह फैसले उन्होंने हक च कर देंगे ने, बाद दे विच राज्यसभा का 5 साल की भोगते हैं, वधिया आनंद माणते हैं, उदू बाद सारी जिंदगी दियाँ रोटियां तो खैर पहले बथेरिया बनाई होंदियाँ, सारी जिंदगी दी सहूलतां जिहड़ियां उन्होंने मिल जांदियां। सो ए सोनू सूद दे घरे छापा पिया इनकम टैक्स का। सोनू सूद एक्टर है बहुत वधिया, मोगे का मुंडा वैसे ये, तो बहुत कम किया जदों उत्थों लोग हिजरत कर रहे थे बहुत सारे, तो इन्हें अपनियां बसां वगैरह ला के बहुत भलाई के काम किए, कोविड के दौरान बहुत चंगे काम किए। चंगा मुंडा है, चंगी दिख है, तो चंगी उहदी लोगों के प्रभाव जिहड़ा देख के केजरीवाल ने उन्हूं दिल्ली का अंबैसडर बनाया सीगा दिल्ली सरकार वालों। तो मेरे ख्याल हजे बड़ी देर नहीं हुई जी, 2-3 महीने ही हुए होने, तो चखते 6 थावां तो थापे छापे मारे आ, तो हुण गांह की हुंदा की नहीं हुंदा, कोई अंदर खाते सैटिंग हुंदी है उन्हूं डरात्म धाक कई भी आह केस होजू तेरे ते उह होजू ते या फिर होर कुछ हुंदा, ये आने वाला समा दसूगा। पर लगता इवें ही है जिहड़ी मैं गल की आ भी इन्हां दे पिंजरा तोता जिहड़ा जदों पिंजरा ढक्कण खोलदे तो जिधर नूं कहिंदे उधर नूं चल जांदा, तोते दा मतलब ही ये जो तोता तुसीं कहिंदे हो उहने करना है तुहाडे मगर मगर, तो सो ये भी उही केस लगता। दूजी गल करिए तां गुरदास मान ते जिहड़ा केस होया सीगा जी दर्ज, उहदे ते वी उहनूं अगाऊं जमानत हाई कोर्ट तों मिल गई आ, पहलां नहीं सी मिली, ते पर ये हजे भी मेरी समझ तों बाहर है भी वैसे तो चलो बार बार गलती भी नहीं करनी चाहिए, बार बार गलती करके माफ़ी मंग लेना भी चंगी गल नहीं, पर इस मामले दे विच मैं समझदा कि अगर इस बार एक बार कहिंदे भी दो बार तो हुंदा, दो बार एक बार माफ़ कर देंदे संगत इहनूं ते बाद दे विच देखदे भी की अगे का की हुंदा, पर केस दर्ज कराता धक्के ना
भावनावां ठेस पहुँचाउण दा केस जिहड़ा हैगा ये अक्सर कोई ना कोई गल गाहे वगाहे मूहों निकल जाती है तो उस तो बाद उहदा खमियाजा जिहड़ा भुगतना पैंदा। खास तौर पर असीं जिहड़े पिंडां दे विच हैगे आ पिंडां दे विच इह चीज़ां बहुत ज़्यादा तौर पर हैगियां जी, फलाना फलानी जात दा, फलाना फलानी जात दा, फलाना फलानी जात दा, तो इस करके तो गल कोई ना कोई निकल जाती है। मेरी भी कैसेट दे विच इक छोटी जी गल हुई सी, पर मेरी एडी वड्डी गल नहीं सी, तो नाल दी नाल सॉल्व हो गई सी। धर्म नाल संबंधित नहीं सी, मेरी किसी महकमे नाल संबंधित सी। तो उन्होंने कहा भाई तू अपना आ साडे खिलाफ़ क्या, तो मैं क्या जी दसो फिर की करना, कहते तू रीलाइज करदा, मैं क्या हाँ, कहते साडे प्रधान नाल गल कर लै। प्रधान गल की, कहते चल भी साडे जिहड़ा जिहदे भी खिलाफ़ कही सी भी साडे इहदे संस्था नूं, खिलाफ़ नहीं सी कही, मैं गल तां जनरल सी, तो भी साडी संस्था नूं चल तू 11,000 रुपया दे दे, परची कटा ला, तेनू माफ़ी तेन मिल जूगी। चलो यहो जहा भी होंगे, खैर आप उधरले पासे नहीं जाना। अज राजनीति की गल करांगे, तो राजनीति की गल करन तो पहला जिहड़ियां हुण सिद्धू वाला काम पिछे जो सिद्धू ने कहिंदे भी ना शेर आया वाला काम, वी लो जी सिद्धू ने नवजोत सिद्धू की गल कर रहा, मैं सिद्धू मूसे वाले की गल नहीं करदा, नवजोत सिद्धू की गल कर रहा। सिद्धू ने प्रधान बनने तो बाद पहली प्रैस कॉन्फ्रेंस, लो जी लाला हो गई चार सवेरे भी सिद्धू साहब ने प्रेस कॉन्फ्रेंस रखती, देखो की बंब फटते उत्ते की हों हों। तो सिद्धू साहब ने भी जिम्मे कहते होंगे खोदया पहाड़ से निकलिया चूहा, उम्मीद यह सी बहुत व्डा सप कढ़ने वाले ने, पर चूहा उ निकलिया भी जी गल पहला तो चलती आ रही है 2013 के जी आखे बादल साहब उन्होंने कानून किए जे किए वो किए। तो भाई वैसे सिद्धू साहब थोड़ा सोचने वाली गल है, 2013 भी तुम शायद इन्हों की सरकार के सीगे, उदो सरकार के उदो भी कर सकते थे, पर यह है भी या तो उन्होंने लग्या भाई तो मैं तो जमा ही चुप कर गया, कोई ना कोई तो हिलजुल करा, तो चलो ये कह के भी मीडिया वाले ने भी बड़ा सिद्धू ने खोले बादलों के राज, परतां उधेड़तियां की किया, वो असल उ गल भी की जी अपन पता ही है, उस कोई बाली गल है नहीं। एक होर आह कल की वीडियो बड़ी चर्चा के हैगी सिद्धू की प्रैस कॉन्फ्रेंस की हुई है, ये वो भी वीडियो देखी होनी साढ़े दर्शकों ने। वो जगदेव सिंह मालू MLA एक नवा नवा होया कांग्रेस के आया, वो प्रैस कॉन्फ्रेंस चलती सी, तो कुर्सी खाली सी, तो बहन लगे तो कुलजीत नागरा जिहड़ा इन्हों दा नाल इक प्रधान बनाया होया, चार जिहड़े हैगे ने कार्यकारी प्रधान, उन्होंने कुलजीत नागरा जानते होने दर्शक, तो उन्हें उन्होंने बैठन तो बजुर्ग को मना करता भी नहीं इतने नहीं बैठ सकते। असल दे विच ये हुण थोड़े बहुत शर्म मैं समझदा कुलजीत नागरा साहब नूं चाहीदी सी भी बजुर्ग बंदा बह जांदा, असल दे विच की सी उहदे भी थोड़ी अपनी चमचागिरी दिखाई कह लो चाहे अपनी जिम्मेवारी दिखाई। उस कुर्सी दे उपर मुस्तफा मुहम्मद बैठे सी, उह किते उठ के बाथरूम गया, तो जगदेव कमालू साहब ने देखिया भी सीट कुर्सी खाली बह जां, तो पर उन्होंने बह नहीं दिता, उठा दिता, तो बड़ी बेइज्जती जी महसूस हुई, और पूरी दुनिया दे विच इह गल चलदी आ। सो ये सिद्धू साहब ने इन चीज़ों पर ध्यान रखना पैना, जे लोग नाल जुड़ते हैं, वैसे तो हुण कहिंदे आ भी वो गल नहीं रही हुण जो पहला सी, पर आने वाला समा दसू कि गल रही तो कि नहीं रही। तो दूजे पासे हरीश रावत साहब ने सोनिया मैडम अगे हथ खड़े करते, मैडम जी मेरे वस का कम है नहीं, कि तुसीं ही पंजाब का कोई मसला सुलझाओ, जो सुलझाना तो मेरे वस का कम तो है नहीं। चलो देखो हुण सोनिया जी की मसला सुलझाते हैं। तो वैसे इहो जिहा मैं अज का विषय भी आप यही रखा, गलबात ब्रेक तो बाद गल लैनी शुरू कर देनी, अज दविंदर होठी है नहीं गा, तो भी यही रखा पंजाब का पहली बार यहोजा माहौल देखने को मिले राजनीति दे विच, जिते पहली बार माहौल आ उत्थे पहली बार ही यहोजा है भी अकाली दल ने बाजी मारी है, सारे कैंडीडेट तकरीबन डिकलेयर करते, वो वक्री गल है भी 64 कैंडीडेट जो डिकलेयर किए उन्होंने औरत सिर्फ एक ही है, उदा असं कहने नन्नी छां जी हैगी भी औरतों को बराबर का हक मिलना चाहिए, पर फिलहाल शायद लूंबा बीबी जी है उन्होंने टिकट दी है, बाकी किसी औरत टिकट नहीं दी। सो असी गल करांगे जी हुण नेतावां दे गिफ्ट देण दी वारी आ गई, लक्कड़ दे मुंडे देण दी वारी जी आई आ, तो वह हुण शुरू हो चुके ने काफ़ी ज़्यादा। और जे असी आम आदमी पार्टी की गल करिए किसी की गल करिए, तो हुण तकरीबन सारे मुख्यमंत्री की गलतफहमी पाली बैठे आ, तो एक कोई मियाँ बीवी की लड़ाई हो गई, हुण आपां विच्चे अपना सुखबीर बादल साहब भी आ सकते हैं, सिद्धू साहब की सारे की गल विच्चे आ जांदी है, मियाँ बीवी की लड़ाई हो गई, जो लड़ाई वाहवा वध गई, तो वह किसी सियाने बंदे को चल गए, पंचायत को कह लो चाहे किसी सियाने रिश्तेदार को चल गए भी साड़ी लड़ाई बहुत वधी, लड़ाई झगड़ा रोज रहिंदा कोई हल दसो। उस सियाने बंदे ने वाहवा देर दोहां नाल गलबात की, जदों गलबात तो अंदाजा जिहा कढ़िया तो अखीर वह कहिंदा जी मैं हिसाब ला लिया भी तुहाडी लड़ाई का कोई खास कारण है नहीं, लड़ाई का कारण इन्ना ही है भी थोड़े दोहां दे विचों एक नूं गलतफहमी आ कोई, तो जनानी पैंदी सट्टे बोल पी, कहिंदी जी बिल्कुल है कि तुसीं बिल्कुल सही कह रहे हो,
बिल्कुल इन्हों गलतफहमी यह हैगी कि ये घर के मुखी ने। सो ये गलतफहमी जी घर के मुखी वाली है भाई, ये पार्टियां भी ढुकती है हुण सारे ही यह गलतफहमी पाली बैठे, मैं ही मुख्यमंत्री हाँ, मैं ही मुख्यमंत्री हाँ। तो उधरों सुखबीर बादल साहब ने डिकलेयर करता भी मुख्यमंत्री बन गए, अपनी सरकार बन गई आ, पर आने वाले समय से लोग दसणगे की हुंदा की नहीं हुंदा। तो ये एक गलतफहमियों का भी कोई बड़ा मतलब हुण जिहड़े नेता आ गलतफहमी हैगी भी जो जनता भी जाते सवाल करन लग गए लोग, तो सवाल जो करते हैं तो बाले नेता तो बड़े तेज़ ने भी उदू उपर जवाब देंगे ने खड़के कई भज जाते हैं जिहड़े चलो कच्चे होंगे या झूठे, तो खैर आप कह नहीं सकते भी सारे कुछ सच्चा भी हुंदा होगा। किसी लीडर नूं किसी ने किया जी भी आह सड़क जिहड़ी हैगी आ प्रोजैक्ट तुसीं शुरू किया कदों पूरा होऊ, वह कहिंदा जी बस तुसीं मैनूं ऐतकी जता दिओ, ऐतकी साडी सरकार बना दिओ, अगली बार आपां पूरा कर देना। कोई बंदा बेचारा गरीब भी बैठा सीगा वह भी कहिंदा जी नेता जी मेरी भी गल सुनो, कहिंदे हाँ जी भाई तू भी दस, वह कहिंदा जी आ सड़क साडे पिंड दी बहुत टुट्टी पई आ, ये मेरा डिग पिया सैकल विच मेरा हैंडल बिंगा हो गया, मेरे दंद भी टुट गए, दो पहिए बिंगे हो गए जी, तो ये तो तुसीं पिछे जे बनवाई सी अजे फिर टुट गई, ये की कारण है जी। वो कहिंदा दिनू गल असल च गल ये है भी ये ना पिछली बार मैं बनवाई सी लोकल ठेकेदार लैके अपने पंजाब के, तो हुण तुसीं मेरी सरकार बनाओ, हुण मैं जिहड़े ठेकेदार बाहरले मुल्कां तों मंगाऊंगा, जर्मन तों मंगाऊंगा, जापान तों बनाऊंगा मंगाऊंगा, तो वो फिर लिया के तो इत्थे वो सड़कां बनाउणगे, वो पक्कियां होणगियां, ये माहौल पंजाब दे विच चलदा होना। फिर नशेबंदी हर बंदा गल करदा वी नशे बंद करदे आ, कैप्टन साहब ने चार हफ्ते च बंद करते सीगे, तो पर ये हुण कोविड दे दौरान नशे पंजाब च घटे आ, अपराध वधे आ। चलो नशे की गल करते हो, कहिंदे जी नशे बंद कर दो, तुसीं कहिंदे नशे बंद कर दोगे तो की करोगे, थोड़ी सरकार आ गई तो नशे बंद करने वास्ते ठेके बंद कर देंगे, वह कहिंदे नहीं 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 ठेके नहीं बंद करने, असी जिहड़ी चीज़ की तंगी होवे लोग उधर नूं भजदे, असी तंगी खत्म कर देनी, असी पंजाब दे विच ठेके इन्ने खोल देने लोगों का मूँह मुड़ जाए, लोग कहना ही नहीं बस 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 मूँह मुड़ जाए, तो इस करके तंगी नहीं रहन देनी, असी थां थां ठेके खोल देने। और सच्ची गल यह उन्ने पंजाब नलके नहीं होने अजकल जिन्ने पंजाब दे विच ठेके खुले आ। तो एक होर किसी लीडर नूं सवाल किया किसी ने भी भाई अकाली दलां ने तो आटा दाल फ्री किया होया, तुहाडी सरकार आऊ तो की फ्री करोगे, की दोगे तुसीं फ्री, वह कहिंदे जी असी तुहानूं बैग जिहड़े खाली वह फ्री देवांगे, ता कि जिहड़ा आटा दाल इन्ना महंगा हैगा हत्था च फड़ के लियाउणी उह राह च लिफाफा फट के सारा डुल जू, तो असी तुहानूं झोले देवांगे जिस पा के तुसीं घरे लै जाया करो। सो इहो जिहे वक्खरे वक्खरे नज़ारे जिहड़े अजकल सानूं देखण नूं मिलदे आ उह आपां तुहाडे नाल सांझे करने आ, वख वख चीज़ां जिहड़ियां पंजाब दीआं हैगीआं। ब्रेक तो बाद तुहाडीआं कालां सिलसिला आपां शुरू कर देणा, ते नाल दी नाल ब्रेक ते जाण तों पहिलां जिहड़ा कल नूं मैं LA होणा आ, कल नूं सवेरे फिर लॉस एंजलस चल जाणा आ, परसों ते चौथ उत्थे जिहड़ी मिस एंड मिसेज पंजाबन 16 अक्तूबर नूं होणा उहदी रिहर्सल है 18 तरीक नूं, यानी कि परसों तो ऐतवार नूं उत्थे फिर हैगा जी टेलेंट राउंड हैगा, कुड़ियां बीबियां जिहड़ियां हैगियां सज संवर के ऐन हवा च वाल उड़दे होणगे पखे ला के, तो फोटो सैशन होना हॉलीवुड दे विच। सो बड़ा वधिया मौका जी लेडीज़ वास्ते जिहड़ियां बेचारियां तैयार होण दा मौका नहीं मिलदा कम्मां कारां दे विच, तो एक वारी इहो जिहा फोटोशूट होगा सारी जिंदगी करे उह ला के रखणगे वड्डियां वड्डियां फोटोआं। सो फिलहाल एक ब्रेक लैंदे आ, ब्रेक तो बाद फिर तुहाडियां कालां लवांगे, तो कालां दा विशा आपणा तुहानूं पता ही है, अज्ज सवेर आपां लीडरां दी गल करनी है, कोई इहदे बारे गल्लबात जानकारी होर अपडेट होवे जरूर सांझी करो। फिलहाल ब्रेक लैंदे देखदे रहो जस पंजाब। ब्रेक तो बाद एक बार फिर हाजिर है जी, मैं तो कालां दा सिलसिला शुरू करते हैं नाल नाल, तो नाल दी नाल विशा जिहड़ा लीडरां दा ही हैगा जी, एक तो हुण गिफ्ट गुफ्ट जिहड़े देने शुरू हो गए ने असीं जिहनूं कहिंदे हुंदे आ, पर नाल दी नाल जिहड़ा जरूरी विशा यह मैं रखना चाहुंदा, जिवें शायद जिहड़ी अकाली दल दी हैगी सीगी जी जिहड़े 13 प्रोग्राम दस्से सी उन्होंने भी असीं आहा करांगे, उहदे च इक सीगा कि नौजवानां नूं बाहर जाण वास्ते लोन दित्ता जाऊगा, आईलैट्स करके बाहर जाण वास्ते लोन दित्ता जाऊगा, मतलब नौजवान तो पहले ही नहीं उधर टिकते, तो इहदा मतलब कहना यह चाहते हैं भी जे साडी सरकार आ गई तो भाई असीं तुहानूं पंजाब जमा ही खाली कर देंगे, जिहड़ा माड़ा मोटा बचिया हैगा जिहड़ा नशा ते लग गया वो ठीक है, तो बाकी जिहड़ा बचिया तो वह असीं जमा ही खाली कर देंगे। सो ओवरऑल की विचार ने जी तुहाडे इन्हां चीज़ां बारे लीडरां बारे, और नाल दी नाल पंजाब दी गल असीं करदे हुंदे हमेशा, तो पंजाब दी गल अज कर रहे हैं, तो पंजाब दे विच की लगदा तुहानूं आउण वाला समां किहो जिहा होएगा पंजाब दा, और ये भी कोई शक नहीं तुसीं शायद सहमत होवोगे कि राजनीति दे विच भी जिहो जिहा माहौल हुण देखण नूं मिलदा पंजाब दे विच अजकल वो शायद पहलां कदे देखण नूं नहीं मिलिया। आपां कालां दा सिलसिला शुरू करदे हां ते गल्लबात अगे वधाउंदे हां।
हाँ जी, सत श्री अकाल जी, तुसीं ऑनर हो सरदार मनजीत सिंह जी। सत श्री अकाल जी अवतार सिंह जी, की हाल चाल है? ठीक ठाक हो? ठीक है ठीक है। मैं थानू आइडिया दे देना जी, जो डेमोक्रेसी आ यानी कि अपने इंडिया दी यानी कि 75% पता हुंदा वी कीन बनना। अच्छा, ते हुण हुण पता लग गया पंजाब दा? मोस्टली असीं बादल हुणी आणा, पिछली बार नहीं वो दूसरी जिताया सीगा। ਇੱਥੇ ਪ੍ਰੋਬਲਮ ਇਹ ਕੀ ਆ, ਇਹਨਾਂ ਦਾ ਆਸਾ ਚ ਉਹ ਚੱਲਦਾ ਬਈ ਇਸ ਟਾਈਮ ਤੁਸੀਂ ਜਿੱਤਣਾ, ਤੁਸੀਂ ਟਾਈਮ ਤੁਸੀਂ ਜਿੱਤਣਾ। ਇਹਦੇ 'ਚ ਮਨਜੀਤ ਸਿੰਘ ਜੀ, ਵੈਸੇ ਅਸੀਂ ਇਹ ਕਹਿ ਤਾਂ ਦਿੰਦੇ ਹਾਂ ਵੀ ਲੋਕਾਂ ਦਾ ਕਸੂਰ ਆ ਵੀ ਲੋਕਾਂ ਨੂੰ ਚਾਹੀਦਾ ਸਹੀ ਦੇਖ ਕੇ ਚੁਣਨ, ਪਰ ਪੰਜਾਬ ਦੇ ਵਿੱਚੋਂ ਹਜੇ ਉਸ ਚੀਜ਼ 'ਚੋਂ ਬਾਹਰ ਨਿਕਲ ਹੀ ਨਹੀਂ ਚੱਕੇ ਜੀ। ਪੱਕੀਆਂ ਵੋਟਾਂ ਤਾਂ ਕਾਂਗਰਸ ਦੀਆਂ ਵੀ ਹੈਗੀਆਂ, ਪੱਕੀਆਂ ਵੋਟਾਂ ਅਕਾਲੀ ਦਲ ਦੀ ਵੀ ਹੈਗੀਆਂ, ਹਰ ਪਾਰਟੀ ਦੀਆਂ ਪੱਕੀਆਂ ਵੋਟਾਂ ਹੈਗੀਆਂ, ਉਸ ਚੀਜ਼ ਤੋਂ ਬਾਹਰ ਨਿਕਲ ਹੀ ਨਹੀਂ ਦਿੱਤਾ ਗਿਆ। ਪੰਜਾਬ ਪਿੰਡ ਪੰਜਾਬ ਦੇ ਜਿਹੜੇ 80% ਪਿੰਡ ਆ, ਇਸ ਚੀਜ਼ 'ਚੋਂ ਬਾਹਰ ਨਹੀਂ ਨਿਕਲ ਦਿੱਤੇ ਗਏ ਕਿ ਸਰਪੰਚ ਦੇ ਗਏ ਵੋਟ ਪਾਉਣੀ, ਉਹਨਾਂ ਨੇ ਆਪਣੀ ਮਰਜ਼ੀ ਨਾਲ ਨਹੀਂ ਪਾਉਣੀ। ਹਾਂਜੀ, ਉਹ ਇਸ ਟਾਈਮ ਨਾ ਜੇ ਹੈ ਨਾ ਰੀਅਲੀ ਥਰਡ ਪਾਰਟੀ ਚੇਂਜ ਕਰਨੀ ਚਾਹੁੰਦੇ, ਅਸੀਂ ਤਾਂ ਕਿਸਾਨ ਦਾ ਮੋਰਚਾ ਚੱਲਦਾ, ਬਸ ਆਮ ਆਦਮੀ ਪਾਰਟੀ ਟੂਗੈਦਰ ਹੋ ਜਾਣ, ਆਪਣੇ ਜਿਹੜੇ ਇਹ ਚੀਜ਼ ਕਹਿੰਦੇ ਨੇ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਕਿ ਅਸੀਂ ਨੌਜਵਾਨਾਂ ਨੂੰ ਬਾਹਰ ਜਾਣ ਵਾਸਤੇ ਆਈਲੈਟਸ ਕਰਕੇ ਬਾਹਰ ਜਾਣ ਵਾਸਤੇ ਲੋਨ ਦੇਵਾਂਗੇ? ਪੰਜਾਬ ਚੋ ਇਹਦਾ ਮਤਲਬ ਬਾਹਰ ਨੌਜਵਾਨੀ ਨੂੰ ਬਾਹਰ ਕੱਢਣਾ ਚਾਹੁੰਦੇ ਤੁਸੀਂ ਆਪ ਹੀ? ਕਿਉਂਕਿ ਨੌਜਵਾਨ ਅਵੇਅਰ ਹੋ ਗਿਆ, ਅਤੇ ਨੌਜਵਾਨ ਨੇ ਵੋਟ ਸੋਚ ਸਮਝ ਕੇ ਪਾਉਣੀ ਹੈ, ਪੜ੍ਹ ਲਿਖ ਕੇ, ਅਤੇ ਉਹਨਾਂ ਨੂੰ ਬਾਹਰ ਕੱਢ ਦਿਓ। ਬਾਕੀ ਜਿਹੜੇ ਪਿੰਡਾਂ ਦੇ ਬਾਕੀ ਹੈਗੇ ਨੇ ਅੱਧ ਖੜ੍ਹ ਅਤੇ ਬਜ਼ੁਰਗ, ਅਤੇ ਉਹਨਾਂ ਨੂੰ ਤਾਂ ਘੇਰਨਾ ਤਾਂ ਸੌਖਾ, ਅਨਪੜ੍ਹ ਹੋ ਹੀ ਰਹਿ ਜਾਣ। ਹੁਣ ਸਾਡੇ ਆ ਗਏ, ਅਸੀਂ 15 ਸਾਲ ਦਾ ਮੈਂ ਜਦੋਂ ਅਮਰੀਕਾ ਆ ਗਿਆ ਸੀਗਾ, ਅੱਛਾ ਜੀ, ਸਾਡੇ ਆ ਗਏ ਸਿੰਗਲ ਛੱਡ ਕੇ ਆ ਗਏ ਅਮਰੀਕਾ ਰਹਿ, ਅਤੇ ਉਹਨਾਂ ਨੂੰ ਇਹ ਪੁੱਛਣਾ ਹੋਵੇ 17-18 ਸਾਲ 30 ਸਾਲ 22 ਸਾਲ ਦੇ ਬੰਦੇ ਨਿਆਣੇ ਬਾਹਰ ਆ ਗਏ, ਜੀ ਉਹ ਵੀ ਧੱਕੇ ਖਾ ਗਿਆ, ਕੁਛ ਪਿੱਛੇ ਵਿਚਾਰੇ ਪਤਾ ਨੀ ਕਿਸੇ ਦੀ ਡੈਥ ਹੋ ਗਈ, ਕਿਸੇ ਦਾ ਕੁਛ ਹੋ ਗਿਆ, ਤੇ ਉਹ ਕਿਹੜੇ ਹੁਣ ਘੱਟ ਕਰਨਗੇ ਵੀ ਉਹ ਜੇ ਇੱਦਾਂ ਮੈਂ ਜਿਵੇਂ ਉਹ ਪੰਜਾਬ ਦਾ ਪੈਸੇ ਖਾਲੀ ਹੋ ਜੂਗਾ। ਬਿਲਕੁਲ ਜੀ, ਪੰਜਾਬ ਦਾ ਵੈਸੇ ਹੀ ਇੰਨਾ ਕੁ ਬੁਰਾ ਹਾਲ ਸਿਸਟਮ ਦਾ ਹੀ ਹਰ ਪੱਖੋਂ ਹੋਈ ਜਾਂਦਾ, ਸਮਝ ਨਹੀਂ ਆਉਂਦੀ ਬਣੂ ਕੀ, ਮਾੜਾ ਜਿਹਾ ਹੋਲਡ ਰੱਖਿਓ ਅਤੇ ਚਲੋ ਜੀ। ਹੋਰ ਕੋਈ ਤੁਹਾਡੀ ਅਪਡੇਟ ਜੀ ਇੱਧਰ? ਆਪਣੇ ਆਉਣਾ ਇੱਧਰ ਠੀਕ ਆ, ਥੋੜ੍ਹਾ ਕਰੋਨਾ ਕਰੋਨਾ ਠੀਕ ਆ, ਸਾਡੇ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ, ਅਤੇ ਪਲੱਸ ਇਹ ਆ ਸਾਨੂੰ ਵਰਕਰ ਮੈਨੇ ਸ਼ੁਰੂ ਹੋ ਗਿਆ ਅੱਗੇ ਪਹਿਲਾਂ। ਹਾਂਜੀ, ਚਲੋ ਚੰਗੀ ਗੱਲ ਆ ਜੀ। ਔਰ ਇਹਦੀ ਗੱਲ ਕਰੀਏ ਵਰਕਰਾਂ ਦੀ, ਇੰਪਲਾਈ ਤਾਂ ਕਿਸੇ ਫੀਲਡ 'ਚ ਵੀ ਨਹੀਂ ਮਿਲਦਾ, ਹਰ ਫੀਲਡ ਦੇ ਵਿੱਚ ਹੀ। ਟਰੱਕਾਂ ਵਾਲੇ ਪਹਿਲਾਂ ਕਹਿੰਦੇ ਹੁੰਦੇ 1 ਸਾਲ ਦਾ ਐਕਸਪੀਰੀਅੰਸ ਚਾਹੀਦਾ, 2 ਸਾਲ ਦਾ ਐਕਸਪੀਰੀਅੰਸ ਚਾਹੀਦਾ, ਹੁਣ ਕਹਿੰਦੇ ਵੀ ਲਾਇਸੈਂਸ ਹੈਗਾ, ਉਮਰ ਹੈਗੀ ਤੇਰੀ 22-23 ਸਾਲ 'ਤੇ ਆ ਜਾ, ਸਿਖਾ ਦਾਂਗੇ। ਪ੍ਰੋਬਲਮ ਕੀ ਆ, ਸਿਰਫ 2 ਮਹੀਨੇ ਅਟਕੋ, ਲੋਕ ਆਮ ਮਿਲਣਗੇ ਆਮ ਮਿਲਣਗੇ, ਪਹਿਲੀ ਸਾਲ ਬੈਠੇ ਨੂੰ ਮਿਲਦੇ, ਸਾਰਾ ਕੰਮ ਖਰਾਬ ਸੀਗਾ। ਜੀ ਜੀ, ਚਲੋ ਠੀਕ ਹੈ ਜੀ, ਬਹੁਤ ਮਿਹਰਬਾਨੀ ਤੁਹਾਡੀ, ਓਕੇ ਓਕੇ ਥੈਂਕ ਯੂ। ਨਾਲ ਦੀ ਨਾਲ ਕਾਲਾਂ ਦਾ ਸਿਲਸਿਲਾ ਕਾਫੀ ਸ਼ੁਰੂ ਹੋ ਗਿਆ, ਤਾਂ ਫਟਾਫਟ ਲਈ ਜਾਂਦੇ ਹਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ, ਸਰਦਾਰ ਗੁਰਮੇਲ ਸਿੰਘ ਜੀ ਧੀਰ ਸਾਹਿਬ। ਹਾਂਜੀ, ਸਰਦਾਰ ਜਗਤਾਰ ਸਿੰਘ ਜੀ, ਹੁਣ ਖਤਮ ਹੋਇਆ ਮੇਰੇ ਟੀਵੀ ਤੇ ਪ੍ਰੋਗਰਾਮ? ਨਹੀਂ, ਇਹ ਤੇ ਤੁਹਾਡੇ ਨਾ ਇਹ ਜਿਹੜੀਆਂ ਡੱਬੀਆਂ ਨੇ ਇੰਟਰਨੈਟ ਦੇ ਹਿਸਾਬ ਨਾਲ ਚੱਲਦੀਆਂ ਨੇ, ਜਿਹੜੀਆਂ ਅਸੀਂ IPTV ਕਹਿੰਦੇ ਜਿਹਨਾਂ ਨੂੰ, ਇਹਨਾਂ ਨੂੰ ਬੰਦ ਕਰਕੇ ਤੁਸੀਂ ਦੁਬਾਰਾ ਚਲਾਓਗੇ ਤਾਂ ਆ ਜੂਗੀ ਸਾਹਮਣੇ। ਮੈਂ ਕੀਤਾ ਸੀ ਪਰ ਫਿਰ ਵੀ ਨਹੀਂ ਆਇਆ। 15 ਮਿੰਟ ਪਿੱਛੇ ਆ ਤੁਹਾਡਾ, ਫਿਰ ਮਤਲਬ ਘੱਟੋ ਘੱਟ 15 ਮਿੰਟ। ਹਾਂਜੀ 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 ਜੀ, ਅਤੇ ਹਾਂਜੀ ਕੀ ਹੈਗਾ ਜੀ ਅਪਡੇਟ, ਪਹਿਲਾਂ ਤਾਂ ਕੈਨੇਡਾ ਦੀ ਦੱਸ ਦਿਓ ਜੀ ਕੋਈ। ਕੈਨੇਡਾ ਦੇ ਵਿੱਚ ਤਾਂ ਉਹੀ ਇਲੈਕਸ਼ਨ ਚੱਲ ਰਹੇ ਨੇ, ਮੰਡੇ ਨੂੰ ਰਿਜ਼ਲਟ ਆਉਣਗੇ, ਅਤੇ ਇਲੈਕਸ਼ਨ ਪੂਰੇ ਜ਼ੋਰ 'ਤੇ ਆ। ਜਿੱਥੇ ਸਾਡੇ ਸਰਦਾਰ ਜਗਮੀਤ ਸਿੰਘ ਆਏ ਸੀ ਬ੍ਰਮਟਨ, ਅੱਛਾ ਜੀ, ਅਤੇ ਸਾਰੀਆਂ ਜਿਹੜੀਆਂ
ਜਿੰਨੀਆਂ ਵੀ ਪਾਰਟੀਆਂ ਨੇ ਉਹ ਕਹਿ ਰਹੀਆਂ ਨੇ ਅਸੀਂ 3% ਜਿਹੜੇ ਅਮੀਰਾਂ ਤੇ ਟੈਕਸ ਲਾਵਾਂਗੇ। ਕਹਿਣ ਨੂੰ ਤਾਂ ਬਥੇਰਾ ਕੁਛ ਕਹਿੰਦੇ ਹੁੰਦੇ ਆ, ਪਰ ਤੁਹਾਨੂੰ ਪਤਾ ਵੀ ਇਹ ਜਿਹੜੇ ਕੰਟਰੀ ਨੇ ਤੇ ਡੈਮੋਕਰੈਟਿਕ ਸਿਸਟਮ ਆ, ਵੋਟਾਂ ਲੈਣ ਲਈ ਸਭ ਕੁਛ ਕਰਦੇ ਆ, ਤੇ ਬਾਅਦ ਦੇ ਵਿੱਚ ਜੇ ਇਹ ਟੈਕਸ ਲਾਉਣਗੇ ਜਿਹੜੀਆਂ ਕਾਰਪੋਰੇਸ਼ਨ ਵੱਡੀਆਂ ਵੱਡੀਆਂ ਕੰਪਨੀਆਂ ਨੇ ਉਹ ਤਾਂ ਜਾਂ ਤਾਂ ਫਿਰ USA ਚਲੀਆਂ ਜਾਣਗੀਆਂ ਜਾਂ ਮੈਕਸੀਕੋ, ਕਿਉਂਕਿ ਫ੍ਰੀ ਟ੍ਰੇਡ ਹੋਇਆ ਹੋਇਆ ਇਹਨਾਂ ਕੰਟਰੀਆਂ ਦੇ ਨਾਲ ਜੀ, ਤੇ ਲੋਕਾਂ ਨੂੰ ਤਾਂ ਜੋਬ ਚਾਹੀਦੀਆਂ ਹੁੰਦੀਆਂ ਨੇ ਜੀ। ਹੁਣ ਬਾਅਦ ਦੇ ਹਫ਼ਤੇ ਵੀ ਕਰਦੇ ਆ ਵੀ ਅਸੀਂ ਇੰਨੇ ਮਿਲੀਅਨ ਡਾਲਰ ਦੇਵਾਂਗੇ, 660 ਮਿਲੀਅਨ ਡਾਲਰ ਇਹਨਾਂ ਨੇ ਖਰਾਬ ਕਰ ਦੇਣਾ, ਕੋਈ ਮੈਜੋਰਟੀ ਤਾਂ ਆਉਣੀ ਨੀ ਗੀ। ਆਪਣੇ ਜਿਹਨੂੰ ਮਰਜ਼ੀ ਪ੍ਰਾਈਮ ਮਿਨਿਸਟਰ ਬਣਾ ਦੇਣ, ਜਿਹਨੂੰ ਮਰਜ਼ੀ ਹਟਾ ਦੇਣ। ਚਲੋ ਚੰਗੀ ਗੱਲ ਹੈ ਜੀ, ਚੰਗੀ ਦੇਖ ਲਓ ਚੜ੍ਹਦੀ ਕਲਾ ਜੀ। ਆਪਣਾ ਧੀਰ ਸਾਹਿਬ, ਪੰਜਾਬ ਦੀ ਗੱਲ ਆਪਾਂ ਕਰ ਰਹੇ ਸੀਗੇ ਵੀ ਲੀਡਰਾਂ ਦੇ ਬਿਆਨ ਤਾਂ ਵਾਹਵਾ ਆ ਰਹੇ ਨੇ, ਤਕੜੇ ਤਕੜੇ ਪਹਿਲਾਂ ਵੀ ਆਉਂਦੇ ਆ। ਜਿਹੜਾ ਬੰਦਾ ਵਿਰੋਧੀ ਪਾਰਟੀ ਦੇ ਵਿੱਚ ਹੁੰਦਾ, ਜਿਹੜੀ ਪਾਰਟੀ ਵਿਰੋਧੀ ਪਾਰਟੀ ਬਣ ਜਾਂਦੀ ਹੈ ਅਤੇ ਉਹਦੇ ਕੋਲ ਸਾਰੇ ਮਸਲਿਆਂ ਦੇ ਹੱਲ ਆ ਜਾਂਦੇ ਇਕੱਲੇ ਇਕੱਲੇ ਦੇ, ਅਤੇ ਜਦੋਂ ਉਹਦੀ ਸਰਕਾਰ ਆ ਜਾਂਦੀ ਹੈ ਤਾਂ ਉਹ ਮਸਲੇ ਜਿਹੜੇ ਉਹੀ ਹੱਲ ਜਿਹੜੇ ਦੂਜੀ ਵਿਰੋਧੀ ਪਾਰਟੀ ਨੂੰ ਚੱਲ ਜਾਂਦੇ ਆ। ਜਿਹੜਾ ਇਹ ਕਹਿੰਦੇ ਨੇ ਵੀ ਅਸੀਂ ਆਈਲੈਟਸ ਕਰਨ ਵਾਸਤੇ ਪੈਸੇ ਦੇਵਾਂਗੇ, ਲੋਨ ਬਾਹਰ ਭੇਜਣ ਵਾਸਤੇ ਲੋਨ ਦੇਵਾਂਗੇ ਤੁਹਾਨੂੰ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਬਾਹਰ ਭੇਜਣ ਵਾਸਤੇ ਲੋਕਾਂ ਨੂੰ ਲੋਨ ਦੇਣ ਵਾਸਤੇ, ਨੌਜਵਾਨਾਂ ਨੂੰ ਪੜ੍ਹਾਈ ਵਾਸਤੇ ਕਿਹਨੇ ਦੇਣੇ ਆ ਲੋਨ? ਇਹ ਤਾਂ ਸਭ ਤੁਹਾਨੂੰ ਪਤਾ ਹੀ ਆ, ਤੇ ਇਹਨਾਂ ਗੱਲਾਂ ਕੋਈ ਨੀ, ਇਹਨਾਂ ਨੇ ਲੋਨ ਦੇਣੇ। ਮੈਂ ਤੁਹਾਨੂੰ ਗੱਲ ਦੱਸਾਂ, ਪਹਿਲਾਂ ਤਾਂ ਉੱਥੇ ਕਿਸੇ ਦਾ ਕੋਈ ਅਸੂਲ, ਕੋਈ ਪਾਰਟੀ ਰੂਲ, ਕੋਈ ਦੀਨ ਮਾਨ ਨੀ ਰਿਹਾ, ਕੋਈ ਅਕਾਲੀ ਨੀ, ਕੋਈ ਕਾਂਗਰਸੀ ਨੀ, ਕੋਈ ਆਮ ਆਦਮੀ ਪਾਰਟੀ ਵਾਲਾ, ਕੋਈ ਦੇਖੋ ਮੈਂ ਹੈਰਾਨ ਹੋਇਆ ਬੜਾ ਸੁਣ ਕੇ, ਜਾਨੀ ਜੈਲ ਸਿੰਘ ਦਾ ਪੋਤਾ ਇੰਦਰਜੀਤ ਸਿੰਘ ਹੁਣ ਭਾਜਪਾ ਜਾ ਗਿਆ। ਕਹਿੰਦਾ ਬਿਆਨ ਉਹਨੇ ਦਿੱਤਾ ਵੀ ਗਿਆਨੀ ਜੈਲ ਸਿੰਘ ਜੀ ਨੂੰ ਕਾਂਗਰਸ ਦੇ ਵਿੱਚ ਬਣਦਾ ਸਤਿਕਾਰ ਨਹੀਂ ਮਿਲਿਆ, ਰਾਸ਼ਟਰਪਤੀ ਪਤੰਦਰਾ ਬਣਾਤਾ ਉਹਨੂੰ, ਤਾਂ ਹੋਰ ਬਣਦਾ ਸਤਿਕਾਰ ਕੀ? ਦੇਖੋ ਪਹਿਲਾਂ ਤਾਂ ਕਾਂਗਰਸ ਨੇ ਉਹਨੂੰ ਪੰਜਾਬ ਦਾ ਚੀਫ ਮਿਨਿਸਟਰ ਬਣਾਇਆ, ਮੁੱਖ ਮੰਤਰੀ ਹੈ ਜੀ, ਹੋਰ ਕਿੱਡੀ ਵੱਡੀ ਗੱਲ ਹੈ। ਉੱਥੋਂ ਚੁੱਕ ਕੇ ਇੰਦਰਾ ਗਾਂਧੀ ਨੇ ਗ੍ਰਹਿ ਮੰਤਰੀ ਬਣਾਇਆ, ਹਾਂਜੀ, ਫਿਰ ਰਾਸ਼ਟਰਪਤੀ ਬਣਾਇਆ, ਹੋਰ ਉਸ ਤੋਂ ਦੱਸ ਕਿੱਥੇ ਉਹ UNO ਦਾ ਜਨਰਲ ਸੈਕਟਰੀ ਦਾ ਬਣਾ ਨਹੀਂ ਸੀ ਸਕਦੀ। ਮਤਲਬ ਇਹ ਦੇਖੋ ਲੌਜਿਕ ਦੇ ਲੋਕਾਂ ਦੇ ਬਹਾਨੇ ਜਾਂ ਕੀ ਹੈ, ਇਹਨਾਂ ਗੱਲਾਂ 'ਚ ਕੋਈ ਦਮ ਹੈਗਾ? ਹੁਣ ਲੋਕ ਇਹਨਾਂ ਨੂੰ ਕਿੰਨਾ ਸੀਰੀਅਸ ਲੈਂਦੇ ਨੇ ਦੇਖਣ ਵਾਲੀ ਗੱਲ ਹੈ। ਸਾਰੀ ਜ਼ਿੰਦਗੀ ਇਸ ਟੱਬਰ ਨੇ ਕਾਂਗਰਸ ਦਾ ਖਾਧਾ ਪੀਤਾ ਜੀ। 1984 ਆਇਆ, ਮੈਂ ਗਿਆਨੀ ਜੈਲ ਸਿੰਘ ਵਰਗਾ ਨਿਕੰਮਾ ਰਾਸ਼ਟਰਪਤੀ ਮੈਂ ਨਹੀਂ ਦੇਖਣਾ ਜੀ, ਕਿਉਂਕਿ ਇੰਡੀਆ ਦੇ ਰਾਸ਼ਟਰਪਤੀ 6 ਮਹੀਨੇ ਤੱਕ ਐਮਰਜੈਂਸੀ ਉਹ ਲਾ ਵੀ ਸਕਦਾ ਸੀ। ਇਸ ਨੇ ਗਿਆਨੀ ਜੈਲ ਸਿੰਘ ਨੇ ਸਾਰੀਆਂ ਉਲੰਘਣਾ ਕਰਕੇ ਇੱਕ ਸਾਰੇ ਜਿਹੜੇ ਕਾਨਸਟੀਟਿਊਸ਼ਨ ਸੰਵਿਧਾਨ ਨੂੰ ਛਿੱਕੇ ਟੰਗ ਕੇ, ਜਿਹੜਾ ਰਾਸ਼ਟਰਪਤੀ ਹੁੰਦਾ ਉਹ, ਮੈਂ ਤੁਹਾਨੂੰ ਦੱਸਾਂ ਪਹਿਲਾਂ ਜੇ ਕੋਈ ਪ੍ਰਧਾਨ ਮੰਤਰੀ ਦੀ ਡੈਥ ਹੋ ਜਾਵੇ ਅਚਾਨਕ, ਤਾਂ ਉਹਦੀ ਜਿਹੜੀ ਪਾਰਟੀ ਹੁੰਦੀ ਆ ਬਹੁਮਤ ਦੇ। ਮਾੜਾ ਹੋਰ ਰੱਖੋ ਜੀ ਜੀ ਧੀਰ ਸਾਹਿਬ ਜੀ, ਧੀਰ ਸਾਹਿਬ ਕੰਟੀਨਿਊ। ਉਹਦੀ ਉਹਦੀ ਜਿਹੜੀ ਜਿਹੜਾ ਲੋਕ ਰਾਜ ਦਾ ਜਿਹੜਾ ਅਸੂਲ ਆ ਨਾ, ਜਿਹੜੀ ਉਹਦੀ ਪਾਰਟੀ ਹੁੰਦੀ ਆ ਬਹੁਮਤ ਵਾਲੀ, ਜਿਸ ਤਰ੍ਹਾਂ ਕਾਂਗਰਸ ਸੀ, ਤੇ ਉਹ ਕਾਂਗਰਸ ਪਾਰਟੀ ਉਸ ਟਾਈਮ ਲਈ ਥੋੜੇ ਦਿਨਾਂ ਲਈ 10-12 ਦਿਨਾਂ ਲਈ ਕੋਈ ਕਾਰਜਕਾਰੀ ਪ੍ਰਧਾਨ ਚੁਣ ਲੈਂਦੀ, ਪ੍ਰਧਾਨ ਮੰਤਰੀ ਚੁਣ ਲੈਂਦੀ ਆ। ਇੰਨੇ ਟਾਈਮ ਦੇ ਵਿੱਚ ਫਿਰ ਉਹ ਪਾਰਟੀ ਆਪਣਾ ਲੀਡਰ ਚੁਣਦੀ ਆ ਵੀ ਆਹ ਲੀਡਰ ਸਾਡਾ ਅਗਲਾ ਪ੍ਰਾਈਮ ਮਿਨਿਸਟਰ ਹੋਊ, ਉਹਨੂੰ ਫਿਰ ਰਾਸ਼ਟਰਪਤੀ ਬੁਲਾ ਕੇ ਰਾਸ਼ਟਰਪਤੀ ਭਵਨ ਦੇ ਵਿੱਚ ਸਹੁੰ ਚੁਕਾਈ ਜਾਂਦੀ ਆ। ਇੱਥੇ ਗਿਆਨੀ ਜੈਲ ਸਿੰਘ ਗਿਆ ਸੀ ਮੋਰੀਸ਼ਸ, ਇੰਦਰਾ ਗਾਂਧੀ ਦਾ ਕਤਲ ਹੋਇਆ, ਤੇ ਇੰਦਰਾ ਰਾਜੀਵ ਗਾਂਧੀ ਸੀ ਕਲਕੱਤੇ, ਉਹ ਕਲਕੱਤਿਓਂ ਇਹ ਆ ਗਿਆ ਦਿੱਲੀ ਏਅਰਪੋਰਟ ਤੇ, ਉਹ ਗਿਆਨੀ ਜੈਲ ਸਿੰਘ ਆ ਗਿਆ ਮੋਰੀਸ਼ਸ ਤੋਂ ਏਅਰਪੋਰਟ ਤੇ, ਏਅਰਪੋਰਟ ਦੇ ਉੱਤੇ ਸਹੁੰ ਚੁਕਾ ਤੀ। ਦੱਸੋ ਉਹ ਜੀ, ਚਲੋ ਉਹ ਤਾਂ ਰਾਸ਼ਟਰਪਤੀ ਦੀ ਆਪਾਂ ਨੂੰ ਪਤਾ ਹੀ ਆ ਇੰਡੀਆ 'ਚ ਕਿੰਨੀ ਕੁ ਵੈਲਿਊ ਆ, ਬਾਹਰਲੇ ਮੁਲਕਾਂ 'ਤੇ ਵੈਲਿਊ ਹੈਗੀ ਆ। ਚਲੋ ਅਸੀਂ ਪੰਜਾਬ ਦੀ ਇੱਕ ਵਾਰ ਫਿਰ ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੇ ਪੱਧਰ 'ਤੇ ਹੁਣ ਫਿਰ ਵੱਡੇ ਵੱਡੇ ਲੋਲੀਪੋਪ ਜਿਹੜੇ ਸ਼ੁਰੂ ਹੋ ਗਏ ਨੇ ਜਨਤਾ ਨੂੰ ਦੇਣ ਵਾਸਤੇ, ਤਾਂ ਆਉਣ ਵਾਲੇ ਸਮੇਂ 'ਚ ਕੀ ਬਣਦਾ? ਤੁਹਾਡਾ ਬਹੁਤ ਧੰਨਵਾਦ ਜੀ ਧੀਰ ਸਾਹਿਬ। ਸਾਰੀ ਜ਼ਿੰਦਗੀ ਦੇ ਵਿੱਚ ਅਸੀਂ ਦੇਖਿਆ ਵੀ ਲੋਲੀਪੋਪ ਤਾਂ ਬੜੇ ਇਹਨਾਂ ਨੇ ਕੀਤੇ ਨੇ, ਅਤੇ ਸੁਖਬੀਰ ਬਾਦਲ, ਹੁਣ ਆਪਾਂ ਅੱਗੇ ਵੀ ਜ਼ਿਕਰ ਕੀਤਾ ਸੀ ਕੈਲੀਫੋਰਨੀਆ ਬਣਾਉਣ ਨੂੰ ਫਿਰਦਾ, ਪਰ
ਕੈਲੀਫੋਰਨੀਆ ਤਾਂ ਹੁਣ ਪਹਿਲਾਂ 50 ਸਾਲ ਪਹਿਲਾਂ ਵੀ ਅਕਾਲੀ ਕਹਿੰਦੇ ਸੀ ਬਣਾਉਣ ਨੂੰ, ਪਰ ਇਹਨਾਂ ਨੇ ਤਾਂ ਉਹ ਪੰਜਾਬ ਵੀ ਖਤਮ ਕਰਤਾ ਜਿਹੜਾ ਕਿ ਸਾਡੇ ਜ਼ਮਾਨੇ 'ਚ ਹੁੰਦਾ ਸੀ। ਬਿਲਕੁਲ ਜੀ, ਬਹੁਤ ਮਿਹਰਬਾਨੀ ਤੀਰਥ ਸਾਹਿਬ ਤੁਹਾਡੀ। ਹਾਂਜੀ, ਓਕੇ, ਥੈਂਕ ਯੂ ਜੀ, ਥੈਂਕ ਯੂ। ਕਾਲਾਂ ਬਹੁਤ ਸਾਰੀਆਂ ਆਈਆਂ ਹੋਈਆਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਰਦਾਰ ਬਾਜਵਾ ਜੀ, ਡਾਕਟਰ ਬਾਜਵਾ ਜੀ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੀ ਬਹੁਤ ਬਹੁਤ ਸਵਾਗਤ ਜੀ, ਠੀਕ ਠਾਕ ਹੋ ਜੀ? ਹਾਂਜੀ ਬਿਲਕੁਲ ਠੀਕ ਜੀ ਬਾਜਵਾ ਸਾਹਿਬ। ਹਾਂਜੀ, ਦੇਖੋ ਜਿਹੜੀ ਤੁਸੀਂ ਆ ਗੱਲ ਸੁਖਬੀਰ ਬਾਦਲ ਨੇ ਕਹੀ ਹੈ ਬਈ ਆਈਲੈਟ ਵਾਸਤੇ ਲੋਨ ਦੇ ਦੇਣਗੇ ਜੀ, ਮੈਨੂੰ ਤਾਂ ਕਈ ਵਾਰੀ ਬੜਾ ਇਹਨਾਂ ਲੋਕਾਂ ਤੇ ਅਚੰਭਾ ਹੁੰਦਾ ਹੈ ਬਈ ਆਪਣਾ ਫਾਈਨੈਂਸ ਮਿਨਿਸਟਰ ਅੱਜ ਦਾ ਹਾਂਜੀ ਮਨਪ੍ਰੀਤ ਸਿੰਘ ਬਾਦਲ ਹੈ ਜੀ, ਉਹਨੂੰ ਲੀਗਲੀ ਪਤਾ ਹੈ ਵੀ ਕਿੱਥੇ ਪੈਸਾ ਦਿੱਤਾ ਜਾ ਸਕਦਾ ਹੈ ਕਿੱਥੇ ਨਹੀਂ ਦਿੱਤਾ ਜਾ ਸਕਦਾ। ਬਿਲਕੁਲ, ਅੱਜ ਉਹਦਾ ਇੱਕ ਫਰਜ਼ ਬਣਦਾ ਹੈ ਬਈ ਦੇਖੋ ਇਹ ਜਿਹੜਾ ਸੁਖਬੀਰ ਦਾ ਬਿਆਨ ਹੈ ਇਹ ਲੀਗਲੀ ਅਸੀਂ ਲੋਕਾਂ ਨੂੰ ਫੋਰਨ ਕੰਟਰੀ ਚ ਜਾਣ ਵਾਸਤੇ ਗਵਰਨਮੈਂਟ ਖਜ਼ਾਨਾ ਕੋਈ ਲੋਨ ਨਹੀਂ ਦੇ ਸਕਦਾ, ਲੋਨ ਨਹੀਂ ਦੇ ਸਕਦੀ ਇਹਦਾ, ਨਾਲੇ ਕਾਂਗਰਸ ਨੂੰ ਫਾਇਦਾ ਹੋਵੇ ਥੋੜਾ ਬਹੁਤ ਵੋਟਾਂ ਚ ਤੇ ਨਾਲੇ ਗੱਲ ਕਲੀਅਰ ਹੋਵੇ ਲੋਕਾਂ ਨੂੰ, ਨਾਲੇ ਗੱਲ ਪਹਿਲੀ ਤਾਂ ਗੱਲ ਆ ਗੱਲ ਕਲੀਅਰ ਕਰਨ ਦੀ ਲੋੜ ਹੈ ਜੀ ਬਈ ਇਹ ਜਿਹੜਾ ਖਜ਼ਾਨਾ ਹੈ ਇਹਦੇ ਕਈ ਰੂਲ ਹੁੰਦੇ ਆ ਜੀ। ਅੱਛਾ, ਹਾਂ ਅਗਰ ਸੁਖਬੀਰ ਸਿੰਘ ਨੂੰ ਇੰਨਾ ਵਿਚਾਰ ਹੈ ਐਜੂਕੇਸ਼ਨ ਤੇ ਬੱਚਿਆਂ ਦੀ ਤਰੱਕੀ ਕਰਾਉਣ ਦਾ, ਆਪਣੇ ਸਕੂਲਾਂ ਨੂੰ ਸੁਧਾਰੋ, ਸਕੂਲਾਂ ਨੂੰ ਸੁਧਾਰੋ ਜੀ, ਜੇ ਲੋਨ ਦੇਣਾ ਆ ਤੇ ਪੰਜਾਬ ਦੇ ਵਿੱਚ ਪੜ੍ਹਾਈ ਵਾਸਤੇ ਦਿਓ, ਲੋਕਾਂ ਨੂੰ ਛੋਟੇ ਬਿਜ਼ਨਸ ਕਰਨ ਵਾਸਤੇ ਲੋਨ ਦਿਓ। ਹਾਂਜੀ ਹਾਂਜੀ, 27,000 28,000 ਇਹ ਬੱਚੇ ਆਪਣੇ ਮਾਂ ਬਾਪ ਦਾ ਖਰਚ ਕੇ ਜਾਂਦੇ ਆ, ਇਹ ਕਿੱਥੋਂ ਦੇ ਦੇਣਗੇ? ਪਹਿਲੀ ਗੱਲ ਉਹ ਲੀਗਲੀ ਗੱਲ ਗਲਤ ਹੈ। ਨੰਬਰ 2, ਮੈਨੂੰ ਜਿਹੜਾ ਬੜਾ ਕਈ ਵਾਰੀ ਬੜਾ ਮਨ ਚ ਸੋਚੀਦਾ ਹੈ ਵੀ ਇਹ ਕਿੱਧਰ ਨੂੰ ਜਾ ਰਿਹਾ, ਉਹ ਜਿਹੜੀ ਨਵੀਂ ਜਨਰੇਸ਼ਨ ਦੇ ਲੀਡਰਾਂ ਨੇ ਸਾਡੀਆਂ ਸਟੇਟ ਦੇ ਸੀਐਮ ਜਾਂ ਦੂਜੇ ਬਣਨੇ, ਕਿਸੇ ਨੂੰ ਕੋਈ ਅਕਲ ਵਾਲੀ ਗੱਲ ਹੀ ਨਹੀਂ ਕਰਦੇ, ਅਕਲ ਦੀ ਗੱਲ ਕੋਈ ਨਹੀਂ ਕਰਦੇ, ਉਹ ਠਾ ਸੋਟਾ ਮਾਰਨ ਵਾਲੀ ਗੱਲ ਹੈ ਵੀ ਇਸ ਤਰ੍ਹਾਂ ਸਾਨੂੰ ਦੇ ਦਿਓ, ਬਸ ਮੈਨੂੰ ਇੱਥੇ ਕੁਰਸੀ ਤੇ ਬਾ ਦਿਓ, ਮੈਂ ਇਹ ਕਰ ਦੂੰਗਾ, ਉਹ ਸ਼ੇਖ ਚਿੱਲੀਆਂ ਵਾਲੀਆਂ ਗੱਲਾਂ, ਉਹ ਹਵਾ 'ਚ ਤਲਵਾਰਾਂ ਮਾਰਨ ਵਾਲੀਆਂ ਗੱਲਾਂ। ਹੁਣ ਜਿਵੇਂ ਮੈਂ ਵੈਸੇ ਉਹਨੂੰ ਪਰਸਨਲੀ ਲਾਈਕ ਕਰਦਾ ਨਵਜੋਤ ਨੂੰ, ਪਰ ਜਿਹੋ ਜਿਹੀਆਂ ਉਹਨੇ ਕੱਲ ਪਰਸੋਂ ਗੱਲਾਂ ਕੀਤੀਆਂ, ਬਾਬਾ ਜੀ ਨੇ ਆਹ ਗੱਲ ਕਹੀ ਸੀ ਜੀ, ਹਰਸਿਮਰਤ ਬੀਬੀ ਜੀ ਨੇ ਆਹ ਕਹੀ ਸੀ, ਇਹ ਪੁਰਾਣੀਆਂ ਗੱਲਾਂ, 2013 ਦੀਆਂ ਗੱਲਾਂ ਜੀ। ਹਾਂਜੀ ਹਾਂ, ਇਹ ਹਿਸਟਰੀ ਦੇ ਲੈਸਨ ਦੇਣੇ ਬੰਦ ਕਰਨ, ਇਹ ਐਗਰੀਕਲਚਰ ਪਾਲਿਸੀ ਨੂੰ ਲੋਕ ਮਜ਼ਾਕ ਬਣਾਈ ਬੈਠੇ, ਇਹ ਦੁਨੀਆਂ ਦੇ ਕੰਟਰੀਆਂ ਕੋਲੋਂ ਸਿਆਣਿਆਂ ਕੋਲੋਂ ਇਹ ਕੰਪਲੈਕਸ ਮਸਲਾ ਸਾਲਵ ਨਹੀਂ ਹੋਇਆ, ਇਹ ਮਜ਼ਾਕ ਇੱਧਰ ਨੂੰ ਰੇਟ ਦਿੰਦੇ ਆ ਇੱਧਰ ਨੂੰ। ਮੈਂ ਸਿੱਧੀ ਗੱਲ ਕਹਿਣਾ ਜੀ, ਇਹਨਾਂ ਕਿਸੇ ਬੰਦੇ ਨੂੰ ਐਟਲੀਸਟ ਪੰਜਾਬ ਦਿਆਂ ਨੂੰ ਕੁਛ, ਮੈਂ ਦੂਜਿਆਂ ਨੂੰ ਵੀ ਜਾਣਨਾ, ਇਹਨਾਂ ਨੂੰ ਪਤਾ ਹੀ ਕੱਖ ਨਹੀਂ ਗਾ ਵੀ ਐਗਰੀਕਲ ਇੰਡੀਅਨ ਗਵਰਨਮੈਂਟ ਨੂੰ, ਦੂਜਿਆਂ ਨੂੰ ਮੈਂ ਕਹਿਣਾ ਚਾਹੁੰਦਾ, ਕਿਸਾਨੀ ਮਸਲਾ ਜਿਹੜਾ ਹੈ ਪਲੀਜ਼, 70 ਸਾਲ ਨਿਗਲੈਕਟ ਕੀਤਾ ਗਿਆ ਕਿਉਂਕਿ ਕਿਸੇ ਨੇ ਧਿਆਨ ਨਹੀਂ ਕੀਤਾ, ਇਹ ਕਿਸਾਨ ਬਹੁਤ ਦੁਖੀ ਹੈ। ਮੈਂ ਇਸ ਕਰਕੇ ਨਹੀਂ, ਮੈਂ ਕਿਸੇ ਪਾਰਟੀ ਦੇ ਨਾਲ ਨਹੀਂ, ਮੈਂ ਤਾਂ ਇੱਥੇ ਰਹਿਣਾ, ਪਰ ਮੈਨੂੰ ਇਹ ਦੁੱਖ ਹੈ, ਇਹ ਸਾਡੀਆਂ ਫਿਊਚਰ ਦੀਆਂ ਪਾਲਿਸੀਜ਼ ਹੈ, ਉਹ 1.5 ਬਿਲੀਅਨ ਬੰਦਾ ਉੱਥੇ ਰਹਿ ਰਿਹਾ ਉਸ ਕੰਟਰੀ 'ਚ, ਸੋ ਕੁਛ ਇਹਨਾਂ ਨੂੰ ਅਕਲ ਨੂੰ ਹੱਥ ਮਾਰਨਾ ਚਾਹੀਦਾ। ਬਿਲਕੁਲ ਜੀ, ਬਿਲਕੁਲ ਬਾਜਵਾ ਸਾਹਿਬ, ਬਹੁਤ ਮਿਹਰਬਾਨੀ ਜੀ, ਬਹੁਤ ਵਧੀਆ ਗੱਲਾਂ ਹੁੰਦੀਆਂ ਹਮੇਸ਼ਾ ਤੁਹਾਡੀਆਂ, ਕਿਸੇ ਵੀ ਪ੍ਰੋਗਰਾਮ 'ਚ ਜਦੋਂ ਬਾਜਵਾ ਸਾਹਿਬ ਗੱਲ ਕਰਦੇ ਨੇ ਤਾਂ ਬਹੁਤ ਪਾਏਦਾਰ ਗੱਲਾਂ ਹੁੰਦੀਆਂ ਨੇ, ਨਾਲ ਦੀ ਨਾਲ ਉਹਦਾ ਤੱਥ ਹੁੰਦਾ ਹਰ ਗੱਲ ਦਾ, ਲੌਜਿਕ ਹੁੰਦਾ ਕੋਈ ਨਾ ਕੋਈ, ਔਰ ਜਾਣਕਾਰੀ ਜਿਹੜੀ ਹੁੰਦੀ ਆ ਅੰਕੜਿਆਂ ਨਾਲ ਗੱਲ ਕਰਦੇ ਨੇ ਬਾਜਵਾ ਸਾਹਿਬ ਜਦੋਂ ਵੀ ਗੱਲ ਕਰਦੇ ਨੇ। ਇੱਕ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਕਾਲਾਂ ਦਾ ਸਿਲਸਿਲਾ ਇਸੇ ਤਰ੍ਹਾਂ ਆਪਾਂ ਜਾਰੀ ਰੱਖਾਂਗੇ, ਤੁਸੀਂ ਕਾਲ ਕਰਕੇ ਆਪਣੇ ਵਿਚਾਰ ਜਿਹੜੇ ਨੇ ਉਹ ਦਰਜ ਕਰਨਾ ਚਾਹੋ ਪੂਰੀ ਦੁਨੀਆ ਦੇ ਵਿੱਚ ਤਾਂ ਕਰ ਸਕਦੇ ਹੋ, ਸਾਂਝੇ ਕਰ ਸਕਦੇ ਆਪਾਂ। ਫਿਲਹਾਲ ਬ੍ਰੇਕ ਦੇਖਦੇ ਰਹੋ, ਜਸਟ ਪੰਜਾਬ ਹਾਜ਼ਰ ਹੈ ਜੀ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਪੰਜਾਬ ਦੀ ਰਾਜਨੀਤੀ ਦੀ ਅੱਜ ਆਪਾਂ ਇੱਕ ਵਾਰੀ ਫਿਰ ਗੱਲ ਕਰ ਰਹੇ, ਕਰਦੇ ਰਹਿਣਾ ਚਾਹੀਦਾ ਗਾਹੇ ਵਗਾਹੇ ਤਾਂ ਕਿ ਪਤਾ ਲੱਗਦਾ ਰਹਿੰਦਾ, ਅਪਡੇਟ ਹੁੰਦੀ ਰਹਿੰਦੀ ਹੈ ਪੰਜਾਬ ਦੀਆਂ ਪਾਰਟੀਆਂ, ਪੰਜਾਬ ਦੇ ਵਿੱਚ ਕਸਾ ਕਮਾਸਾਨ ਜਿਹੜਾ ਚੱਲ ਰਿਹਾ ਉਹਦੇ ਬਾਰੇ ਗੱਲ ਚੱਲ ਰਹੀ ਹੈ, ਅਤੇ ਕਾਲਾਂ ਜਿਹੜੀਆਂ ਆਪਾਂ ਅੱਗੇ ਤੋਰਦੇ ਹਾਂ ਅਤੇ ਨਾਲ ਦੀ ਨਾਲ ਗੱਲ ਨੂੰ ਅੱਗੇ ਵਧਾਉਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ ਜੀ। ਸੁਰਿੰਦਰ ਸਿੰਘ ਜੀ, ਸਰਦਾਰ ਜਗਤਾਰ ਸਿੰਘ ਜੱਗੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ, ਬਹੁਤ ਬਹੁਤ। ਹੋਰ ਸੁਣਾਓ, ਕੀ ਹਾਲ ਚਾਲ ਆ ਜੀ? ਬਸ ਵਧੀਆ ਜੀ, ਲੱਗੇ ਹੋਏ ਕੱਲ ਨੂੰ, ਬਸ ਜਿਵੇਂ ਕਹਿੰਦੇ ਨਾ ਵੀ ਜੇ ਸਾਹਾਂ ਦੀ ਜਗ੍ਹਾ ਕਿਲੋਮੀਟਰ ਲਿਖੇ ਹੁੰਦੇ ਉਹਨੂੰ ਕਾਦੇ ਪੂਰੇ ਹੋ ਜਾਣੇ ਸੀ। ਹਾਂ ਜੀ, ਕਿਲੋਮੀਟਰ ਬਹੁਤ, ਇੰਡੀਆ ਵੀ ਬਹੁਤ ਤੈਅ ਕੀਤੇ, ਇੱਥੇ ਵੀ ਹੁਣ ਤਕਰੀਬਨ ਕਾਫੀ ਹੋ ਜਾਂਦੇ। ਅੱਜ ਵੀ 250 ਵੀਲ ਗੱਡੀ ਚਲਾ ਕੇ ਤੇ ਫਿਰ ਵਾਪਸ ਮੈਂ
ਸਟੂਡੀਓ ਪਹੁੰਚਾ ਤੇ ਕੱਲ ਨੂੰ ਫਿਰ ਲਾਸ ਐਂਜਲਸ ਸਾਡੇ ਉਹ ਬਾਪੂ ਜੀ ਨੂੰ ਕਹਿਣਾ ਸਾਡਾ ਇੱਕ ਮਿੱਤਰ ਸੀ ਕਹਿਣਾ ਹੁਣ ਗੱਡੀ ਤੇ ਮੀਲਾਂ ਬਹੁਤ ਪੈ ਗਈਆਂ ਗੱਡੀ ਹੁਣ ਪੁਰਾਣੀ ਹੋ ਗਈ ਆ ਚਲੋ ਜੀ ਪਰਮਾਤਮਾ ਵੱਲੋਂ ਜਿਹੜੀ ਡਿਊਟੀ ਲੱਗੀ ਹੈ ਜੀ ਬਿਲਕੁਲ ਜੀ ਵੀ ਜਿੱਥੇ ਹੁਣ ਲਿਜਾਣਾ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੀ ਬਿਲਕੁਲ ਜਿੱਥੇ ਮਹਾਰਾਜ ਨੇ ਲਿਖਿਆ ਅੰਜਲ ਚੁਗਣੇ ਪੈਣਾ ਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਚਲੋ ਸ਼ੁਕਰ ਹੈ ਜੀ ਲੱਗੀ ਜਿਹੜੀ ਸਾਨੂੰ ਦੂਜੀ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਹਮੇਸ਼ਾ ਕਰਦਾ ਹੁੰਦਾ ਵੀ ਸਾਨੂੰ ਪਹਿਲੇ ਅਸੀਂ ਕੁਝ ਇੱਕ ਲੋਕ ਹੀ ਹੈ ਬੋਲਣ ਵਾਲੇ ਜਿਨ੍ਹਾਂ ਨੂੰ ਆਪਣੀ ਮਾਂ ਬੋਲੀ ਬੋਲਣ ਨਾਲ ਰੋਜ਼ੀ ਰੋਟੀ ਮਿਲਦੀ ਹੈ ਨਹੀਂ ਤਾਂ ਹਰ ਬੰਦੇ ਨੂੰ ਵੱਖਰਾ ਕੰਮ ਕਰਨਾ ਪੈਂਦਾ ਬਿਲਕੁਲ ਜੀ ਬਿਲਕੁਲ ਹੁਣ ਕਹਿੰਦੇ ਨਾ ਅਸੀਂ ਮਾਂ ਬੋਲੀ ਸੇਵਾ ਕਰਦੇ ਮਾਂ ਬੋਲੀ ਸਾਡੀ ਸੇਵਾ ਕਰਦੀ ਆ ਮਾਂ ਬੋਲੀ ਸਾਡੀ ਸੇਵਾ ਕਰਦੀ ਆ ਹੁਣ ਜਿਹੜੇ ਫਿਲਮਾਂ ਫੁਲਮਾਂ ਵਾਲੇ ਨੇ ਹੁਣ 50-50 ਲੱਖ ਮੰਗਦੇ ਹੈਗੇ ਐਕਟਰ ਬਿਲਕੁਲ ਜੀ ਬਿਲਕੁਲ ਤੁਸੀਂ ਨਾ ਵੀ ਕਰੋ ਮਾਂ ਬੋਲੀ ਨੇ ਕਿੱਥੇ ਜਾਣਾ ਤਾਂ ਇੱਥੇ ਰਹਿਣਾ ਬਾਹਰ ਭੇਜਣ ਵਾਸਤੇ ਲੋਨ ਦੇਵਾਂਗੇ ਤੇ ਆਪ ਮਤਲਬ ਪੰਜਾਬ ਚ ਉਹਦਾ ਮਤਲਬ ਚਾਹੁੰਦੇ ਨੇ ਨੌਜਵਾਨ ਨੌਜਵਾਨ ਬਾਹਰ ਚੱਲ ਜਾਣ ਬੁੜੇ ਬੁੜੇ ਰਹਿ ਜਾਣ ਤੇ ਉਹ ਵੋਟਾਂ ਫਿਰ ਪਤਾ ਹੀ ਆ ਉਹਨਾਂ ਨੂੰ ਪਾਉਣਗੇ ਜੀ ਫਿਰ ਪੰਥ ਨੂੰ ਪਰ ਉਹ ਕਸੂਰ ਉਹਨਾਂ ਦਾ ਨਹੀਂ ਜੱਗੀ ਵੀਰੇ ਤੂੰ ਦੇਖ ਲਈਆਂ ਜਿਹੜੇ ਹੁਣ ਜੱਟ ਬਾਰਡਰਾਂ ਤੇ ਵੀ ਬੈਠੇ ਆ ਨਾ ਇਹਨੀ ਵੀ ਵੋਟਾਂ ਇਹਨਾਂ ਨੂੰ ਪਾਉਣੀਆਂ ਇਹਨਾਂ ਨੇ ਵੀ ਕੋਈ ਨਾ ਕੋਈ ਅਖੀਰ ਤੇ ਜਾ ਕੇ ਜਿਹੜੇ ਵੱਡੇ ਥੰਮ ਨੇ ਨਾ ਜੀ ਜਿਹੜੇ ਵੱਡੇ ਥੰਮ ਨੇ ਜਿੰਨੇ ਵੀ ਮੈਂ ਵਿਚਰਿਆ ਤਾਂ ਮੈਨੂੰ ਪਤਾ ਲੱਗਿਆ ਸੀ ਇਹਨਾਂ ਨੇ ਹੁਣ ਵਾਚ ਕਰਨਾ ਹਜੇ ਵਾਚ ਕਰੀ ਜਾਣਾ ਕਰੀ ਜਾਣਾ ਕਰੀ ਜਾਣਾ ਕਿੱਥੇ ਕੀ ਕੌਣ ਕਰਦਾ ਤੇ ਅਖੀਰਲੇ ਦਿਨਾਂ ਦੇ ਵਿੱਚ ਫਿਰ ਝਟਕੇ ਦੇਣੇ ਵੱਡੇ ਵੱਡੇ ਇਹਨੀ ਦੇਖੀ ਤੂੰ ਜਿੱਦਣ ਵੋਟਾਂ ਆਉਣੀਆਂ ਇਹਨਾਂ ਸਾਰਿਆਂ ਦੇ ਡੰਡੇ ਝੰਡਿਆਂ 'ਚ ਸਰਪੰਚ ਦੇ ਕਹੇ ਤੋਂ ਬਿਨਾਂ ਕੰਮ ਨਹੀਂ ਹੋਣਾ ਸਰਪੰਚ ਪਹਿਲਾਂ ਹੁੰਦੇ ਸੀ ਸਰਪੰਚ ਪਿੰਡ ਦੇ ਹੁੰਦੇ ਸੀ ਹੁਣ ਕੋਈ ਸਰਪੰਚ ਅਕਾਲੀਆਂ ਦਾ ਤੇ ਕੋਈ ਕਾਂਗਰਸ ਦਾ ਉਹੀ ਨਾ ਜ਼ੁਰਤ ਮਰ ਗਈ ਲੋਕਾਂ ਦੇ ਵਿੱਚ ਜਿਹੜੀ ਪਹਿਲੀ ਜ਼ੁਰਤ ਸੀ ਪੁੱਛਣ ਦੀ ਜਾਂ ਕਰਨ ਦੀ ਹੁਣ ਸਵਾਲ ਕੋਈ ਕਰਦਾ ਨਹੀਂ ਪਾਰਟੀਆਂ ਤਾਂ ਇਹ ਉੱਥੇ ਰਹਿਣੀਆਂ ਦੋਏ ਪਰ ਸਵਾਲ ਲੋਕ ਇਹਨਾਂ ਨੂੰ ਪੁੱਛਣ ਜਿੱਦਾਂ ਹੁਣ ਵੇਲੇ ਵੇਲੇ ਲੱਗੇ ਕਾਰਨ ਲੱਗੇ ਨੇ ਕਾਫੀ ਲੱਗੇ ਨੇ ਪਹਿਲਾਂ ਨਾਲੋਂ ਬਹੁਤ ਫਰਕ ਪਿਆ ਪਰ ਇੱਦਾਂ ਨਾ ਜੱਗੀ ਵੀਰ ਆ ਜਿਹੜੀ ਥੱਲੇ ਵਾਲੀ ਵੋਟ ਆ ਉਹ ਜਿਹੜੀ ਇੱਧਰ ਉੱਧਰ ਹੋ ਜਾਂਦੀ ਐ ਐਵੇਂ ਪਊਏ ਨਾ ਆਦੀਏ ਨਾ ਉਹ ਲੈ ਜਾਂਦੇ ਨਾ ਇਹ ਵੱਢ ਕੇ ਤਾਂ ਉਹ ਨਾ ਬਣ ਬੁਣ ਜਾਂਦੇ ਆ ਇਹ ਜਿਹੜੇ ਸਿਆਣੇ ਬੰਦੇ ਤੁਹਾਡੇ ਵਰਗੇ ਪੜ੍ਹੇ ਹੋ ਲਿਖੇ ਉਹ ਵਿਚਾਰੇ ਰਹਿ ਜਾਂਦੇ ਟਟਕਦੇ ਕਿਉਂਕਿ ਉਹਨਾਂ ਦੀਆਂ ਵੋਟਾਂ ਥੋੜੀਆਂ ਜ਼ਿਆਦੀਆਂ ਵੋਟਾਂ ਲੈ ਜਾਂਦੇ ਖਰੀਦ ਕੇ ਦੂਜੀ ਸਭ ਤੋਂ ਵੱਡੀ ਸਮੱਸਿਆ ਅਸੀਂ ਗੱਲ ਕਰੀਏ ਪੰਜਾਬ ਦੀ ਇਹ ਹੈ ਕਿ ਜਿਹੜਾ ਪੜ੍ਹਿਆ ਲਿਖਿਆ ਤਬਕਾ ਉਹ ਵੋਟ ਪਾਉਣ ਹੀ ਨਹੀਂ ਜਾਂਦਾ ਮੈਂ ਤੁਹਾਨੂੰ ਦੱਸਦਾ ਬਈ ਜਿਹੜਾ ਉੱਪਰਲਾ 30% ਤਬਕਾ ਆ ਜਿਹੜਾ ਅਮੀਰੀ ਚ ਲੈ ਲਓ ਜਾਂ ਪੜ੍ਹਿਆ ਲਿਖਿਆ ਲੈ ਲਓ ਜਾਂ ਚੰਗੇ ਚੰਗੇ ਅਫਸਰ ਲੈ ਲਓ ਵਕੀਲ ਲੈ ਲਓ ਕੋਈ ਉਹਨਾਂ ਚੋਂ 90% ਲੋਕ ਨਹੀਂ ਵੋਟ ਪਾਉਂਦੇ ਵੋਟ ਪਾਉਣ ਜਾਂਦੇ ਨਹੀਂ ਅਗਰ ਉਹ ਵੀ ਵੋਟ ਪਾ ਦੇਣ ਆਪਣੀ ਸਹੀ ਸੋਝੀ ਨਾਲ ਤੇ ਤਾਂ ਵੀ ਕੁਝ ਨਾ ਕੁਝ ਬਣ ਸਕਦਾ ਅੱਛਾ ਕੁੱਲ ਮਿਲਾ ਕੇ ਕਹਿੰਦੇ ਜੀ ਉਤੋਂ 30% ਗਾਹਾਂ ਜਿਹੜੇ ਲੋਕ ਆ ਉਹ ਪਾਰਟੀਆਂ ਨਾਲ ਜੁੜੇ ਹੋ ਆ ਉਤੋਂ 20% ਜਿਹੜੀ ਥੱਲੇ ਵਾਲੀ ਵੋਟ ਆ ਉਹ ਦੇਖਦੀ ਵੀ ਕਿੱਧਰਲਾ ਪਾਸਾ ਭਾਰਾ ਜਾਂ ਮਾੜਾ ਤੇ ਜਿਹੜੀ ਥੱਲੇ ਵਾਲੀ ਫਿਰ 25% ਆ ਨਾ ਉਹ ਜਿਹੜੀ ਰੂੰਘੇ ਵਾਲੀ ਆ ਉਹ ਫਿਰ ਬੇੜੀ ਡੋਬਦੀ ਆ ਉਹ ਜਿੱਧਰ ਨੂੰ ਫਿਰ ਪੈ ਜਾਂਦੀ ਆ ਉਧਰ ਨੂੰ ਕੰਮ ਬਣਨਾ ਹੀ ਨਹੀਂ ਆ ਮੁੜ ਕੇ ਉਹਨਾਂ ਨੇ ਇਹ ਨਹੀਂ ਦੇਖਣਾ ਵੀ ਕਿਹੜਾ ਬੰਦਾ ਚੰਗਾ ਤੇ ਕਿਹੜਾ ਮਾੜਾ ਕਿਹਦਾ ਪੰਜਾਬ ਨੂੰ ਫਾਇਦਾ ਕਿਹਦਾ ਨਹੀਂ ਉਹਨਾਂ ਨੂੰ ਆਪਣਾ ਝੱਟ ਦੀ ਝੱਟ ਫਾਇਦਾ ਦੇਖਣਾ ਤੇ ਉਹਨਾਂ ਨੇ ਵੋਟ ਪਾ ਦੇਣੀ ਇਹਨੀ ਦਾ ਹਾਲ ਕਰ ਪੰਜਾਬ ਦਾ ਕਹਿੰਦੇ ਹੁਣ ਸਿਆਣਿਆਂ ਦੀ ਸੱਥ ਨਹੀਂ ਜੁੜਦੀ ਉੱਜੜੇ ਪੈ ਦਰਵਾਜੇ ਨੇ ਚਿੱਟਾ ਪੀ ਪੀ ਗੱਭਰੂ ਪਿੰਡ ਦੇ ਬੋਰੇ ਬਾਜੇ ਨੇ ਜੋ ਗੁਲਾਬ ਸੀ ਖਿੜਿਆ ਰਹਿੰਦਾ ਲੱਗਦਾ ਹੁਣ ਰਿੰਡ ਜਿਹਾ ਜੱਗੀ ਫਿਰ ਵੀ ਕੀ ਕਰੀਏ ਆਖੇ ਕਮਲਾ ਦਿਲ ਇਹ ਨਹੀਂ ਮੇਰੇ ਕੋਈ ਪਿੰਡ ਜਿਹਾ ਗੋਲਕ ਸਿੰਘ ਸਰਪੰਚ ਹੀ ਲੈ ਗਿਆ ਨਸ਼ਾ ਖਵਾ ਕੇ ਲੋਕਾਂ ਨੂੰ ਗੋਲਕ ਸਿੰਘ ਸਰਪੰਚ ਹੀ ਲੈ ਗਿਆ ਨਸ਼ਾ ਖਵਾ ਕੇ ਲੋਕ ਬੱਕਰੀਆਂ ਦੇ ਲੇਲੇ ਡਰ ਗਏ ਬੇਖ ਭੂਤਰਿਆਂ ਬੋਕਾਂ ਨੂੰ ਖੂਨ ਬਣ ਗਿਆ ਪਾਣੀ ਪੈ ਗਈ ਬੇਸਫਾਕੀ ਭਾਈਆਂ ਵਿੱਚ ਸੁੰਨਾ ਤੇ ਬਰਾਨ ਜਾਪਦਾ ਹੁਣ ਲਾਲੇ ਦੀ ਟਿੰਡ ਜਿਹਾ ਫੇਰ ਵੀ ਕਮਲਾ ਦਿਲ ਨੀ ਮੰਨਦਾ ਕਹਿੰਦਾ ਕੋਈ ਜਗ੍ਹਾ ਨੀ ਮੇਰੇ ਪਿੰਡ ਜਿਹਾ ਦੋ ਮਰਲੇ ਦੀ ਪੁੱਤ ਨੇ ਵੱਢਤਾ ਬਾਪੂ ਕਹਿਣ ਨਿਆਈਆਂ ਵਿੱਚ ਨਹੀਂ ਭੋਰਾ ਵੀ ਫਰਕ ਰਹਿ ਗਿਆ ਕੁਆਰੀਆਂ ਤੇ ਵਿਆਹੀਆਂ ਵਿੱਚ ਹਰ ਵਾਰੀ ਇੱਕ ਨੇਤਾ ਕੋਲੇ ਵਿਕਦੇ ਮੇਰੇ ਗਰਾਈ ਨੇ ਸ਼ਹਿਦ ਦੀਆਂ ਮੱਖੀਆਂ ਤੋਂ ਆਉਂਦਾ ਕਾਠ ਨਹੀਂ ਭਰਿੰਡ ਜਿਹਾ ਸ਼ਹਿਦ ਦੀਆਂ ਮੱਖੀਆਂ ਤੋਂ ਆਉਂਦਾ ਕਾਬੂ ਨਹੀਂ ਭਰਿੰਡ ਜਿਹਾ
ਪੀ ਛੋਕ ਕੇ ਗੰਧਲਾ ਪਾਣੀ ਬਣ ਗਿਆ ਕੈਂਸਰ ਰੋਗੀ ਨੇ, ਬੀਨ ਤੋੜ ਕੇ ਨਾਗ ਹੀ ਛੱਡਤਾ ਲੱਗਦਾ ਵਿਗੜੇ ਜੋਗੀ ਨੇ, ਜਿੱਧਰ ਵੇਖੋ ਪਾਏ ਪੁਆੜੇ ਭੌਰੇ ਹੱਥਾਂ ਬੂਟਾਂ ਨੇ, ਜਿੱਧਰ ਵੇਖੋ ਪਾਏ ਪੁਆੜੇ ਭੌਰੇ ਹੱਥਾਂ ਬੂਟਾਂ ਨੇ, ਨੀਲੀ ਚਿੱਟੀ ਭਾਗਵੀ ਬੰਨ ਕੇ ਖੇਲਣ ਫੈ ਮੈਚ ਫਰੈਂਡ ਜਿਹਾ, ਨੀਲੀ ਚਿੱਟੀ ਭਾਗਵੀ ਬੰਨ ਕੇ ਖੇਲਣ ਮੈਚ ਫਰੈਂਡ ਜਿਹਾ, ਫਿਰ ਵੀ ਆਖੇ ਕਮਲਾ ਮੇਰਾ ਦਿਲ ਨਹੀਂ ਕੋਈ ਮੇਰੇ ਪਿੰਡ ਜਿਹਾ, ਨਹੀਂ ਕੋਈ ਮੇਰੇ ਪਿੰਡ ਜਿਹਾ। ਬਹੁਤ ਮਿਹਰਬਾਨੀ। ਹੈਲੋ ਜੀ, ਸਤਿ ਸ਼੍ਰੀ ਅਕਾਲ, ਆਉਂਦੇ ਹੋ ਜੀ? ਰਾਜ ਕੁਮਾਰ ਜੀ। ਹੈਲੋ ਜੀ। ਰਾਜ ਕੁਮਾਰ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ, ਕੀ ਹਾਲ ਚਾਲ ਹੈ ਜੀ? ਸਤਿ ਸ਼੍ਰੀ ਅਕਾਲ ਮੈਂ ਵੀਰ ਜੀ। ਹਾਂਜੀ, ਆਪਣੇ ਤੂਰ ਸਾਹਿਬ ਹੁੰਦੇ ਸੀ ਤੁਹਾਡੇ ਤੋਂ ਪਹਿਲਾਂ। ਹਾਂਜੀ, ਤੂਰ ਸਾਹਿਬ। ਹਾਂਜੀ, ਉਹ ਆਏ ਸੀ ਅੱਜ ਤੇ ਮੇਰੀ ਗੱਲ ਨਹੀਂ ਹੋਈ ਉਹਨਾਂ ਨਾਲ। ਹਾਂਜੀ, ਹਰਪ੍ਰੀਤ ਸਿੰਘ ਤੂਰ ਜੀ, ਉਹ ਇਲੈਕਸ਼ਨਾਂ ਵਿੱਚ ਹੀ ਖੜੇ ਹੋਏ ਸੀ ਪਿੱਛੇ। ਬਿਲਕੁਲ ਬਿਲਕੁਲ, ਆਈਆਂ ਸੀ ਉੱਚੀ ਖੜੇ ਹੋਏ ਸੀ। ਹਾਂਜੀ, ਉਦੋਂ ਮਾੜੀ ਗੱਲ ਹੋਈ ਸੀ ਤੇ ਕਹਿੰਦੇ ਸੀ ਮੈਂ ਕਾਲ ਕਰੂੰਗਾ। ਮੈਂ ਕਿਹਾ ਯਾਰ ਤੈਨੂੰ ਪਤਾ ਬਹੁਤ ਬੋਲ ਬੋਲਾ ਸੀ ਮੇਰੇ ਨਾਲ ਦੋਸਤਾਂ ਨਾਲ। ਚਾਰ ਬਣੀਆਂ ਤੇ ਮੇਰਾ ਦੋਸਤ ਸੀਗਾ, ਮੇਰਾ ਕਲਾਸ ਉੱਥੇ ਮੰਤਰੀ ਜੋ ਸੀਗਾ ਪੀਡਬਲਿਊ ਡੀ ਦਾ, ਉਹਨੂੰ ਮੈਂ ਦੇਖ ਗਿਆ। ਮੈਂ ਕਿਹਾ ਅਟਵਾਲ ਸਾਹਿਬ, ਅਟਵਾਲ ਸੀਗਾ ਉਹ ਤਾਂ, ਤੇ ਬਹੁਤ ਉਹਨੇ ਕੰਮ ਕਰਵਾਇਆ ਜੀ। ਮੇਰੇ ਸਕੂਲ ਥੋੜ੍ਹਾ ਕਰਵਾ ਕਰਵਾਤਾ ਉਹਨਾਂ ਨੇ, ਸਕੂਲ ਹਾਈ ਅਪਗ੍ਰੇਡ ਕਰਤਾ, ਬਾਕੀ ਕੰਮ ਉੱਥੇ ਹੀ ਆ ਜੀ ਜਿੱਥੇ ਸੀ। ਚਲੋ, ਮਿਹਰਬਾਨੀ ਜੀ, ਬਹੁਤ ਸਾਲ ਬਾਅਦ ਇੱਥੇ ਰਾਜ ਕੁਮਾਰ ਜੀ, ਕਾਲ ਕਰਨ ਵਾਸਤੇ ਬਹੁਤ ਮਿਹਰਬਾਨੀ। ਔਰ ਗੱਲ ਅੱਗੇ ਹਮੇਸ਼ਾ ਕਰੀ ਦੀਏ, ਬੋਰਡ ਕੋਟ ਖੋਤੀ ਬੋਰਡ ਥੱਲੇ, ਹੁਣ ਤਾਂ ਖੋਤੀ ਦੇ ਬੋਰਡ ਦੇ ਥੱਲੇ ਟੂਆ ਪੱਟ ਕੇ ਵਿੱਚ ਬਹਿ ਗਈ ਰਾਮ ਨਾ ਵੀ, ਇਹ ਤਾਂ ਖੋਤੀ ਹਿਲਣੀ ਨਹੀਂ ਪੰਜਾਬ ਵਾਲੀ। ਇੱਧਰ ਉੱਧਰ ਇੱਕ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਥੋੜ੍ਹੀ ਦੇਰ ਵਾਸਤੇ ਹਾਜ਼ਰ ਹੋਵਾਂਗੇ, ਦੇਖਦੇ ਰਹੋ ਜਸ ਪੰਜਾਬੀ ਜੀ। ਪ੍ਰੋਗਰਾਮ ਦਾ ਥੋੜ੍ਹਾ ਸਮਾਂ ਹੈਗਾ ਅਤੇ ਗੱਲਬਾਤ ਜਿਹੜੀ ਆਪਾਂ ਵਾਈਂਡ ਅਪ ਕਰਨ ਵਾਸਤੇ ਕਰਨੀ ਚਾਹੁੰਦੇ ਹਾਂ ਕਿ ਜਦੋਂ ਆਮ ਆਦਮੀ ਪਾਰਟੀ ਨਵੀਂ ਬਣੀ ਆ, ਉਦੋਂ ਮੈਂ ਇੱਕ ਗੱਲ ਕਹੀ ਸੀ ਅਤੇ ਉਦੋਂ ਬਹੁਤ ਸਾਰੇ ਦਰਸ਼ਕਾਂ ਨੇ ਪਸੰਦ ਵੀ ਕੀਤੀ ਸੀ ਅਤੇ ਉਹਦਾ ਹੁਣ ਰਿਜ਼ਲਟ ਸਾਹਮਣੇ ਆ ਗਿਆ। ਉਦੋਂ ਮੈਂ ਇਹ ਗੱਲ ਕਹੀ ਸੀ ਵੀ ਤਿੰਨ ਬੰਦੇ ਗੱਲਾਂ ਕਰਦੇ ਸੀ ਬੈਠੇ, ਇੱਕ ਕਹਿੰਦਾ ਜੀ ਮੇਰਾ ਮੁੰਡਾ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਝੂਠ ਬੋਲਦਾ, ਬਹੁਤ ਬਾਹਰ ਅੰਦਰ ਜਾਂਦਾ, ਉਰਾ ਪਰ ਬਹੁਤ ਦੁਖੀ ਹੋਇਆ ਪਿਆ ਮੇਰੇ ਤੋਂ। ਦੂਜਾ ਕਹਿੰਦਾ ਮੇਰਾ ਮੁੰਡਾ ਵੀ ਇਹੀ ਹਾਲ ਹੈ, ਝੂਠ ਬਹੁਤ ਬੋਲਦਾ, ਬਾਹਰ ਅੰਦਰ ਜਾਂਦਾ, ਮੈਂ ਤੁਰਿਆ ਗੱਡੀਆਂ ਭਜਾਉਂਦਾ ਰਹਿੰਦਾ, ਇਹ ਕਰਦਾ ਵਾ, ਰੋਜ਼ ਅਲਾਂਭੇ ਲਿਆਉਂਦਾ, ਫਲਾਨਾ ਧਮਕੜਾ, ਬਹੁਤ ਦੁਖੀ ਮੈਂ ਉਤੋਂ। ਤੀਜਾ ਕਹਿੰਦਾ ਮੇਰਾ ਮੁੰਡਾ ਬਿਲਕੁਲ ਨਹੀਂ ਇੱਦਾਂ ਕਰਦਾ, ਮੇਰਾ ਮੁੰਡਾ ਬਹੁਤ ਸ਼ਰੀਫ ਹੈ, ਨਾ ਉਹ ਕੁੜੀਆਂ ਮਗਰ ਜਾਂਦਾ, ਨਾ ਉਹ ਫਿਲਮਾਂ ਦੇਖਦਾ, ਨਾ ਉਹ ਝੂਠ ਬੋਲਦਾ, ਉਹ ਬਿਲਕੁਲ ਇਹੋ ਜਿਹਾ ਕੁਛ ਨਹੀਂ ਕਰਦਾ। ਤਾਂ ਦੋਨੋਂ ਜਣੇ ਜਿਹੜੇ ਦੂਜੇ ਸੀ ਬੜੇ ਐਕਸਾਈਟਡ ਹੋ ਕੇ ਪੁੱਛਦੇ ਨੇ ਵੀ ਯਾਰ ਸਾਨੂੰ ਵੀ ਦੱਸ ਦੇ ਤੇਰਾ ਮੁੰਡਾ ਕਿਉਂ ਇੱਦਾਂ ਹੈਗਾ, ਵੀ ਤੇਰਾ ਮੁੰਡਾ ਕੋਈ ਇੱਕ ਝੂਠ ਨਹੀਂ ਬੋਲਦਾ, ਕੁਛ ਨਹੀਂ ਕਰਦਾ। ਤਾਂ ਉਹ ਕਹਿੰਦਾ ਜੀ ਮੇਰਾ ਮੁੰਡਾ ਹਜੇ ਹੈ ਹੀ 2 ਸਾਲ ਦਾ, ਵੱਡਾ ਹੋਏ ਤਾਂ ਪਤਾ ਲੱਗੂ। ਸੋ ਹੁਣ ਆਮ ਆਦਮੀ ਪਾਰਟੀ ਦਾ ਮੁੰਡਾ ਜਿਹੜਾ ਵੀ ਵੱਡਾ ਹੋ ਗਿਆ ਅਤੇ ਵੱਡੇ ਹੋਏ ਤਾਂ ਹੁਣ ਪਤਾ ਲੱਗ ਰਿਹਾ ਵਿੱਚ ਵਿੱਚ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਸੋ ਅਸੀਂ ਅਰਦਾਸ ਹੀ ਕਰਦੇ, ਦੁਆ ਹੀ ਕਰਦੇ ਪੰਜਾਬ ਵਾਸਤੇ ਕੋਈ ਨਵਾਂ ਰਾਹ ਖੁੱਲ੍ਹੇ, ਚੰਗਾ ਰਾਹ ਖੁੱਲ੍ਹੇ, ਪਾਰਟੀਆਂ ਨਾ ਬਦਲਣ, ਬੰਦੇ ਨਾ ਬਦਲਣ, ਸਿਸਟਮ ਬਦਲੇ ਪੰਜਾਬ ਦਾ, ਤਾਂ ਹੀ ਕੰਮ ਸੂਤ ਆਉਣਾ। ਸੋ ਉਮੀਦ ਕਰਦਾ ਅੱਜ ਦਾ ਪ੍ਰੋਗਰਾਮ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਕੱਲ੍ਹ ਨੂੰ ਐਲੇ ਜਾਣਾ ਜੀ ਪ੍ਰੋਗਰਾਮ ਦੇ, ਜਿਹੜਾ ਮਿਸ ਐਂਡ ਮਿਸ ਪੰਜਾਬਣ ਕਿੰਮੀ ਵਰਮਾ ਅਤੇ ਨਾਲ ਅਸੀਂ ਕਰ ਰਹੇ ਜਸ ਪੰਜਾਬੀ ਵਾਲੇ ਲਾਈਵ 16 ਅਕਤੂਬਰ ਨੂੰ ਦਿਖਾਵਾਂਗੇ ਘਰਾਂ ਵਿੱਚ ਬੈਠੇ ਦਰਸ਼ਕਾਂ ਨੂੰ। ਬਹੁਤ ਧੰਨਵਾਦ ਕਰਦੇ ਹਾਂ ਸਾਡੇ ਸਪੋਂਸਰ ਜਿਹੜੇ ਹੈਗੇ ਨੇ, ਖਾਸ ਤੌਰ 'ਤੇ ਰਾਜ ਕਾਹਲੋ ਸਾਹਿਬ, ਕਾਹਲੋ ਬ੍ਰਦਰਜ਼ ਮਰਸਡ, ਜਿਹੜੇ ਕਿ ਪਿਸ਼ਤੇ ਦੇ ਸਭ ਤੋਂ ਵੱਡੇ ਗਰੋਅਰ ਨੇ, ਸਭ ਤੋਂ ਵੱਧ ਪੈਦਾ ਅਮਰੀਕਾ ਦੇ ਵਿੱਚ ਪਿਸ਼ਤਾ ਉਹ ਕਰਦੇ ਨੇ, ਅਤੇ ਉਹ ਬਹੁਤ ਸਾਥ ਦਿੱਤਾ ਉਹਨਾਂ ਨੇ ਸਾਡਾ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਨਾਲ ਨਾਲ ਸਾਡੇ ਮਿੱਤਰ ਵੀ ਪੁਰਾਣੇ ਅਤੇ ਕਲਾਇੰਟ ਵੀ ਹੈਗੇ ਨੇ, ਮੋਹਨ ਸਿੰਘ ਚੀਮਾ ਜੀ, ਜ਼ੈਂਡਰ ਮੋਰਗੇਜ, ਉਹ ਵੀ ਉਹਨਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਸਪੋਂਸਰ, ਉਹਨਾਂ ਨੂੰ ਬਹੁਤ ਧੰਨਵਾਦ ਕਰਦੇ ਹਾਂ। ਨਿਰਮਲ ਮਾਨ, ਉਹ ਵੀ ਜਦੋਂ ਦਾ ਜਸ ਪੰਜਾਬੀ ਸ਼ੁਰੂ ਹੋਇਆ ਉਹਨਾਂ ਨਾਲ ਜੁੜੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਊਰਾ ਅਤੇ ਜ਼ੈਨੂ, ਉਹਨਾਂ ਦੀ ਕੰਪਨੀਆਂ ਹੈਗੀਆਂ। ਗਿਲਸਨ ਟਰੈਕਿੰਗ ਵਾਲੇ ਸਾਡੇ ਮਿੱਤਰ ਇੱਥੋਂ ਸਟੋਕਟਨ ਤੋਂ, ਹਰਸਿਮਰਨ ਸੰਗਰਾਮ ਸਿੰਘ ਅਤੇ ਵਿਕਰਮ ਗਿੱਲ ਹੁਣੀ, ਉਹ ਵੀ ਸਾਡੇ ਨਾਲ ਖੜ੍ਹਦੇ, ਅਸੀਂ ਕੋਈ ਵੀ ਪ੍ਰੋਗਰਾਮ ਕਰਦੇ ਹਾਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਅਤੇ ਨਾਲ ਨਾਲ ਬਹੁਤ ਸਹੋਤਾ ਜੀ ਫਰਿਨ ਤੋਂ, ਜਿਹੜੇ ਕਿ NRI ਸਭਾ ਦੇ ਪ੍ਰਧਾਨ ਨੇ ਵਰਲਡਵਾਈਡ, ਅਤੇ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਸਮਾਰਟ ਵੇ ਟਰੈਕਿੰਗ ਵੱਲੋਂ। ਅਤੇ ਹੁਣ ਮੈਨੂੰ ਆ ਗਿਆ ਤੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।